टू द पॉइंट विच ग्राउंड जीरो ते एक बार फिर तुहाडा स्वागत करदा मैं के पी सिंह। ते केंद्र सरकार ने मता भेजिया सी, ओ मता किसान जथेबंदियां ने एक सुर विच रद्द कर दिता। इस तों बाद की होवेगा, रोस मुजाहरे तेज किए जा रहे हैं। रोस मुजाहरे तेज होण के कारपोरेट्स घराणिया के बाइकाट की गल की जा रही है, बीजेपी आगुआ के घराओ की गल की जा रही है, तमाम गल्बात हुई एक सुर के अंदर एक गया कि मता मंजूर नहीं। इस तो बाद अगला एक्शन प्लान की होगा, असी उसका विश्लेषण भी करा, उस पर गलबात भी करा, तो इतने मौजूद किसान जथेबंदियों के नुमाइंद गलबात भी करा। आओ चलते हैं साड़ी खास पेशकश के किसान आगू की कहते हैं। इस वक्त योगिंदर यादव साढ़े ना मौजूद है कि इन्हें तो समझने की कोशिश करते हैं फैसले की हुए हैं। यादव जी, असी हुणे ये प्रेस कॉन्फ्रेंस के फैसले सुन रहे थे, तुहाडे उन्हां फैसलों के सानू एक चीज़ साफ कर दो कि कल बैठक लई तुहानू सद्या गया सी जां नहीं? कल की बैठक का अब कोई मतलब ही नहीं बचता है, मतलब कल जो रात वाली बैठक थी उसके नहीं, लिए सॉरी 10 तारीख वास्ते जो तारीख क्या की बैठक का कोई न्योता नहीं है, और इन एनी केस इस तरह के प्रस्ताव के बाद जाने का कोई मतलब भी नहीं है। तो बिल्कुल स्पष्ट है, जब तक सरकार की तरफ से ये प्रपोजल है तो आगे बातचीत की कोई गुंजाइश नहीं है। तो यूं लगता है कि जड़ी कल बैठक की गई रात नूं गृह मंत्री दे नाल, ये होनी चाहिए सी जां नहीं? तुसी हुण ये जवाब दोगे कि जथेबंदियों का साझा फैसला, तुहाडा निजी फैसला मैं जानना चाहुंदा। ऐसे बड़े आंदोलन में कुछ निजी नहीं होता, जो सबकी राय है ठीक है, बाकी कमरे के अंदर तरह तरह की बात होती है, हर आदमी अपनी राय रखता है, लेकिन इतने बड़े आंदोलन के अंदर बाहर आके जो संगत की राय है वो सबकी राय है। तुहानू इउं लगता है कि अगली बारी जे इहो जिहा कोई न्योता आउंदा, इहो जिहा कोई सद्दा आउंदा, तां हो सकदा जथेबंदियां अगली बार इह ना कर दें? अब तो देखिए बात लिखित में आ गई ना, अब तो अगला बार अगर बात होगी तो किसी लिखित चीज पे होगी, ये जो है इसके बेसिस पे तो बात नहीं हो सकती, इसमें तो बातचीत की गुंजाइश ही नहीं है। अगर इसके बाद सरकार बदलती है, बदल के कोई ऐसी लिखित चीज भेजती है जो इससे आगे है, जिसमें कुछ ऐसा महसूस हो कि हाँ भाई सरकार लगभग मान रही है अब बातचीत की गुंजाइश है, तब तो आगे बातचीत होगी, इसके बेसिस पे कैसे जाए बात करने। मैं होर चीज़ दसो जोगिंदर जी, अंदर जी बैठक हुई है तुहाडी संयुक्त किसान मोर्चे की, उस बैठक दे विच की सारे ने हाथ खड़े किए या कुछ हाथ थले रह गए से? सारों ने खड़े किए और एक बंदे का नहीं था तो उसने बाद में माफी मांगी, जी मैं हाथ खड़े कर रहा था। इस प्रपोजल के बारे में रिजेक्ट करने में हमारे साथी खड़े हैं, हरपाल जी उत्तर प्रदेश से, किसानों को दो मिनट भी नहीं लगाए कहने में कि नहीं ये तो मंजूर नहीं हो सकता, इसको तो कैसे मंजूर कर सकते हैं, इस पर बात ही कैसे हो सकती है। 100% रिजेक्शन बाय एवरीवन यूनैनिमसली, इसके बारे में कोई शक शुबा किंतु परंतु की गुंजाइश है ही नहीं। हम तो लिखती तौर पर सरकार को दस रहे हैं कि तुम्हारा मता मंजूर नहीं है, ओपन घोषणा कर दी है। अब इनकी तरह हमारे पास सेक्रेटरी तो है नहीं लंबी लंबी चिट्ठियां लिखने वाले, तो सरकार को सिंपल कह दिया अगर ये आपका है तो मंजूर नहीं है, अब जरूरत हो तो उसको लिख भी देंगे, वो कोई बात नहीं, मंजूर नहीं है, ये फैसला बिल्कुल स्पष्ट है। एक चीज मैंने होर दसो जोगिंदर यादव जी, अंदर जिहड़े तुसीं प्रेजेंटेशन दित्ती सी, तुहाडे जिहड़े नुमाइंदे उत्थे गए सीगे, जिहड़ी विज्ञान भवन च बैठकां हुंदे रहियां, उस प्रेजेंटेशन दे विच जिहड़ियां अमेंडमेंट्स दे लई जिहड़ियां सोधां लई सरकार ने हामी भरी सी, कि उह सारियां सोधां इस मते विच इस प्रपोजल विच लिखियां होईआं जां उहनां विच वी कटौती कीती गई है? सरकार ने एक्चुअली बातचीत में हमेशा ऐसा वेग सा एटीट्यूड रखा था, ये कर सकते हैं, इसके बारे में सोच सकते हैं। अब देखिए आप MSP पे इन्होंने जो लिखा है उसमें तो कुछ मतलब, याद आपको पिछला जो पराली वाले मामले पे सरकार ने क्या लिखा है, पराली को जलाने से संबंधित प्रावधान एयर क्वालिटी मैनेजमेंट दिस के अंतर्गत किसानों की आपत्तियों का समुचित समाधान किया जाएगा। कभी आपने कानून की भाषा सुनी है, आपकी आपत्तियों का समुचित समाधान किया जाएगा, ये कोई लैंग्वेज होती है सरकार की? आप बताओ कि आप फलां फलां सेक्शन को हटाने के लिए तैयार हो, तब तो बात हो, इस चीज में क्या बात हो। इसलिए सरकार ने जो कमरे के अंदर जो कभी कभी थोड़ी मीठी बातें की थी वो भी कायदे से यहाँ पे नहीं है, हम तो उसको भी खारिज करके आ गए थे, हमने तो उनको कहा था कि आप जितने संशोधन कर लो हमें संशोधन मंजूर नहीं है। लेकिन सच बात यह है कि जो संशोधन सरकार कर सकती थी, जो मीडिया में चलाए जा रहे थे, वो सारी बातें भी यहाँ पे नहीं है। MSP पे सिर्फ लिख दिया है कि MSP को बनाए रखने के बारे में एक लिखित आश्वासन दिया जाएगा, आश्वासन लॉ नहीं है ना,
तो ऐसी चीज के ऊपर किसान बात ही कैसे कर सकते हैं, चर्चा कैसे? मतलब ये मान के चलिए कि जिहड़ियां तुहाडियां पहलां बैठकां हुई हैं विज्ञान भवन दे विच, उन्हां बैठकां विच जिहड़े नुक्तियां ते तुहाडे नाल गलबात हुई है उन्हां नुक्तियां तों भी सरकार ने हथ पिछे खिंच लिया, तुसीं ये कहना चाह रहे हो? मेरी समझ तो ये है कि 5 तारीख की मीटिंग के बाद सरकार एक कदम पीछे आई है, आगे नहीं बढ़ी है, और इसलिए तमाम किसान नेताओं को, किसान आगुओं को, आंदोलनकारियों को, जथेबंदियों को, सबको लगता है कि ये तो किसानों का अपमान है, ये जो लाखों किसान यहाँ खड़े हैं उनका अपमान है, इसलिए अब इस आंदोलन को हमें आगे बढ़ाना है। बहुत धन्यवाद। ये सन योगेंद्र यादव जिहड़े बैठे हुए जो कुछ होया उस बारे जानकारी दे रहे थे। होर किसान आगुओं नाल भी असीं गलबात करन दी कोशिश करांगे। साडे नाल मौजूद हैगे राजेवाल साहब हरी, हुणे बैठक दे विचों बाहर आए आ। राजेवाल साहब, मैं हुणे सुन रहा सीगा तुहाडे आगुआं जिहड़ी प्रैस कॉन्फ्रेंस दे विच गल्लां कीतियां, मेरा बड़ा साफ ते सिद्धा सवाल है राजेवाल साहब, कि तुसीं हुण केंद्र दे नाल बैठक करन नूं तैयार हो जां नहीं? जे कुछ निकलता होगा तो बैठक करांगे, गलबात तों भजदे नहीं, पर जे मूर्ख बनाउण वास्ते सानूं उत्ते बिठाउण उहदे लई असीं तैयार नहीं। ਤੁਹਾਨੂੰ ਇਹ ਮਤਾ ਇਉਂ ਲੱਗਦਾ ਕਿ ਤੁਹਾਨੂੰ ਮੂਰਖ ਬਣਾਇਆ ਗਿਆ ਜਾਂ ਤੁਹਾਨੂੰ ਜਿਹੜੀ ਬੈਠਕ ਵਿੱਚ ਸੱਦਿਆ ਗਿਆ ਸੀ ਤੁਹਾਨੂੰ ਉਹਦੇ 'ਚੋਂ ਲੱਗਦਾ ਜਿਹੜੀ ਰਾਤ ਨੂੰ ਤੁਸੀਂ ਗ੍ਰਹਿ ਮੰਤਰੀ ਘਰੇ ਗਏ? ਰਾਤੀ ਗ੍ਰਹਿ ਮੰਤਰੀ ਨਾਲ ਗੱਲ ਹੋਈ, ਉਹਨੂੰ ਅਸੀਂ ਸਾਫ਼ ਕਿਹਾ ਸੀ ਰਿਪੀਲ ਕਰਨ ਤੋਂ ਬਿਨਾਂ ਕਿਤੇ ਨਹੀਂ, ਕੋਈ ਨਹੀਂ ਤੁਹਾਡੀ ਗੱਲ ਮੰਨਣੀ। ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਕੱਲ੍ਹ ਨੂੰ ਇੱਕ ਨੋਟ ਭੇਜ ਰਹੇ ਹਾਂ, ਅਸੀਂ ਕਿਹਾ ਨੋਟ ਭੇਜ ਦਿਓ, ਉਹਨੂੰ ਪੜ੍ਹਾਂਗੇ, ਸਟੱਡੀ ਕਰਾਂਗੇ, ਅਤੇ ਉਹਦੇ ਬਾਅਦ ਜੇ ਸਾਨੂੰ ਉਹਦੇ ਵਿੱਚ ਕੁਝ ਲੱਗਦਾ ਉਹ ਕਿਸਾਨਾਂ ਲਈ ਫਿਰ ਮੀਟਿੰਗ 'ਚ ਆਵਾਂਗੇ, ਨਹੀਂ ਅਸੀਂ ਮੀਟਿੰਗ 'ਚ ਨਹੀਂ ਆਵਾਂਗੇ। ਉਹ ਅਸੀਂ ਪੜ੍ਹ ਲਿਆ, ਉਹਦੇ ਵਿੱਚ ਕੁਛ ਨਹੀਂ, ਰੱਦ ਕਰਤੀ ਮੀਟਿੰਗ। ਤੇ ਹੁਣ ਤੁਸੀਂ ਉਹਨਾਂ ਨੂੰ ਕੋਈ ਸੁਨੇਹਾ ਭਜਵਾ ਰਹੇ ਹੋ ਕਿ ਤੁਹਾਡੇ ਮਤੇ ਅਸੀਂ ਰੱਦ ਕਰ ਰਹੇ ਹਾਂ, ਜਾਂ ਤੁਸੀਂ ਮੀਡੀਆ ਦੇ ਰਾਹੀਂ ਇਹ ਬਿਆਨ ਦੇ ਰਹੇ ਹੋ? ਮੀਡੀਆ ਰਾਹੀਂ ਬਿਆਨ ਦੇ ਰਹੇ ਹਾਂ, ਹਾਲੇ ਤੱਕ ਉੱਦਾਂ ਫਾਰਮਲੀ ਸਾਨੂੰ ਇਨਵੀਟੇਸ਼ਨ ਕੋਈ ਨਹੀਂ ਆਈ, ਇਸ ਕਰਕੇ ਜਦੋਂ ਸਾਨੂੰ ਦੇਣਗੇ ਅਸੀਂ ਫਿਰ ਉਹਨੂੰ ਉਹ ਵੀ ਜਵਾਬ ਦੇ ਦੇਵਾਂਗੇ। ਮੀਡੀਆ ਰਾਹੀਂ ਉਹ ਜਵਾਬ ਦੇ ਦਿੱਤਾ, ਸਮਝੋ ਉਹਨਾਂ ਕੋਲ ਪਹੁੰਚ ਗਿਆ। ਇਹਦਾ ਮਤਲਬ ਤੁਹਾਨੂੰ ਰਾਤ ਨੂੰ ਹੀ ਪਤਾ ਸੀਗਾ ਕਿ ਜਿਹੜੀ ਤੁਸੀਂ ਰਿਪੀਲ ਕਰਨ ਦੀ ਗੱਲ ਕਰ ਰਹੇ ਹੋ ਸਰਕਾਰ ਨੇ ਤੁਹਾਡੀ ਮੰਨਣੀ ਨਹੀਂ, ਅਤੇ ਸਿਰਫ ਤੁਹਾਡੇ ਕੋਲ ਪ੍ਰਪੋਜ਼ਲ ਇੱਕ ਭੇਜੀ ਆ ਰਹੀ ਹੈ, ਤੁਸੀਂ ਪ੍ਰਪੋਜ਼ਲ ਪੜੋਗੇ ਅਤੇ ਫਟਾਫਟ ਖਾਰਜ ਕਰ ਦੋਗੇ? ਇਹ ਰਾਤ ਨੂੰ ਹੀ ਪਤਾ ਸੀ? ਇੱਦਾਂ ਨਹੀਂ ਸੀ ਪਤਾ, ਜਿੰਨੀ ਦੇਰ ਤੱਕ ਆਵੇ ਨਾ ਕੋਈ ਕਾਗਜ਼ ਉਹਨੂੰ ਪੜ੍ਹੀਏ ਨਾ ਉਨੀ ਦੇਰ ਕੀ ਕਹਿ ਸਕਦੇ ਹੋ ਤੁਸੀਂ, ਫੋਰਕਾਸਟ ਕਰ ਨਹੀਂ ਸਕਦੇ ਉਹ, ਇਸ ਕਰਕੇ ਇੱਦਾਂ ਦੀ ਕੋਈ ਰਾਤ ਦੀ ਨਹੀਂ ਸੀ ਕੋਈ ਗੱਲ। ਇਹ ਤਾਂ ਅੱਜ ਆਏ ਹੈ, ਸਾਰਿਆਂ ਨੂੰ ਨੋਟ ਵੰਡੇ ਗਏ ਹੈ, ਉਹਨਾਂ ਨੂੰ ਪੜ੍ਹਿਆ ਗਿਆ, ਉਹਨੂੰ ਡਿਸਕਸ ਕੀਤਾ ਗਿਆ, ਪੜ੍ਹ ਕੇ ਦੇਖਿਆ ਉਹਦੇ ਵਿੱਚ ਕੱਖ ਨਹੀਂ, ਤੋ ਇਸ ਕਰਕੇ ਅਸੀਂ ਰੱਦ ਕਰਦੇ। ਰਾਜਵਾਲ ਸਾਹਿਬ, ਜਿਵੇਂ ਰਾਤ ਨੂੰ ਹੋਇਆ ਸਾਡੇ ਕੋਲ ਜਾਣਕਾਰੀਆਂ ਕੁਝ ਹੋਰ ਪਹੁੰਚ ਰਹੀਆਂ ਸੀ, ਤੁਹਾਨੂੰ ਇਹ ਵੀ ਨਹੀਂ ਪਤਾ ਸੀਗਾ ਕਿ ਤੁਹਾਡੀ ਬੈਠਕ ਹੋਣੀ ਕਿੱਥੇ ਹੈ, ਇਹੋ ਜਿਹਾ ਕਿਉਂ ਕੁਛ ਹੋਇਆ? ਇਹ ਸਰਕਾਰ ਨੇ ਇੱਦਾਂ ਮੈਨੇਜ ਕੀਤਾ, ਅਸੀਂ ਜਾਂਦੇ ਹੋਏ ਵੀ ਮੀਡੀਆ ਨੂੰ ਦੱਸ ਕੇ ਗਏ, ਉੱਥੋਂ ਜਦੋਂ ਸਾਨੂੰ ਬਾਹਰ ਕੱਢਿਆ ਅਸੀਂ ਟੈਲੀਫੋਨ 'ਤੇ ਮੀਡੀਆ ਨੂੰ ਇਨਫੋਰਮ ਕੀਤਾ, ਉਹਨਾਂ ਨੇ ਮੀਡੀਆ ਨੂੰ ਸਭ ਤੋਂ ਪਰੇ ਰੱਖਣ ਦੀ ਕੋਸ਼ਿਸ਼ ਕੀਤੀ, ਅਸੀਂ ਰਾਤੀ 12 ਵਜੇ ਤੱਕ ਮੀਡੀਆ ਨੂੰ ਦੱਸਦੇ ਰਹੇ ਵੀ ਕੀ ਕੁਛ ਉੱਥੇ ਹੋਇਆ। ਇਹ ਕਿਉਂ ਕੀਤਾ ਗਿਆ ਤੁਹਾਨੂੰ ਬੈਠਕ ਦੇ ਵਿੱਚ, ਜਿਹੜਾ 2 ਨੰਬਰ ਗੇਟ ਤੋਂ ਤੁਹਾਨੂੰ 12 ਆਗੂਆਂ ਨੂੰ ਉੱਧਰ ਦੀ ਭੇਜਿਆ ਗਿਆ, 1 ਆਗੂ ਜਿਹੜੇ ਮੁੱਲਾ ਜੀ ਹੈ ਉਹ ਇੱਧਰ ਦੀ ਆਏ 1 ਨੰਬਰ ਗੇਟ ਦੇ ਜ਼ਰੀਏ, ਇਹ ਕਿਉਂ ਕੀਤਾ ਗਿਆ? ਅਸਲ ਵਿੱਚ ਇੱਦਾਂ ਸੀ ਵੀ ਅਸੀਂ ਆਪੋ ਆਪਣੀਆਂ ਗੱਡੀਆਂ 'ਤੇ ਗਏ ਸੀ, ਮੈਨੂੰ ਨਹੀਂ ਪਤਾ ਵੀ ਉਹ ਮੁੱਲਾ ਜੀ ਨੂੰ ਕਿਤੇ ਦੂਸਰੇ ਗੇਟ 'ਤੇ ਕੱਢਿਆ, ਪਰ ਇਹ ਠੀਕ ਹੈ ਵੀ ਉਹਨਾਂ ਨੇ ਅਵੋਇਡ ਕਰਨ ਦੀ ਕੋਸ਼ਿਸ਼ ਕੀਤੀ ਵੀ ਮੀਡੀਆ ਇਹਨਾਂ ਨੂੰ ਨਾ ਮਿਲ ਸਕੇ। ਇੱਕ ਆਖਰੀ ਸਵਾਲ ਰਾਜੇਵਾਲ ਜੀ, ਗੱਲਬਾਤ ਅੱਗੇ ਜਾਰੀ ਰਹੂਗੀ, ਕਿਸਾਨ ਜਥੇਬੰਦੀਆਂ ਇਹ ਚਾਹੁੰਦੀਆਂ, ਜਾਂ ਕਿਸਾਨ ਜਥੇਬੰਦੀਆਂ ਨੂੰ ਸਮਝ ਆ ਗਿਆ ਕਿ ਗੱਲਬਾਤ ਹੁਣ ਇੱਕ ਵਾਰ ਟੁੱਟ ਚੁੱਕੀ ਹੈ, ਅਗਲੀ ਵਾਰੀ ਜੇ ਕੋਈ ਸੱਦਾ ਆਊਗਾ ਉਸ ਬਾਰੇ ਵਿਚਾਰ ਕੀਤਾ ਜਾਊਗਾ? ਹਾਂ ਬਿਲਕੁਲ, ਐਗਜੈਕਟਲੀ ਇਹੀ ਹੋਏਗਾ, ਅਗਲੀ ਵਾਰੀ ਜੇ ਸੱਦਾ ਆਊਗਾ, ਜੇ ਸਾਨੂੰ ਉਹਦੇ ਵਿੱਚ ਕੁਛ ਨਿਕਲਦਾ ਦਿਸੂ, ਜੇ ਲੱਗੂ ਵੀ ਸਰਕਾਰ ਕੁਛ ਲੀਹ 'ਤੇ ਆ ਰਹੀ ਹੈ ਤਾਂ ਅਸੀਂ ਗੱਲਬਾਤ ਲਈ ਜਾਵਾਂਗੇ, ਨਹੀਂ ਐਵੇਂ ਉੱਥੇ ਅਸੀਂ 3.5-3 ਘੰਟੇ ਕੰਟੀਨਿਊਸਲੀ ਇਕੱਲੇ ਇਕੱਲੇ ਬੰਦੇ ਨੇ ਬੋਲ ਕੇ ਇਹਨੂੰ ਡਿਬੇਟ ਕਰਕੇ, ਕਲੋਜ਼ ਵਾਈਜ਼ ਡਿਬੇਟ ਕਰਕੇ, ਇੱਕ ਇੱਕ ਸੈਕਸ਼ਨ 'ਤੇ ਡਿਬੇਟ ਕਰਕੇ ਦੇਖ ਲਿਆ, ਔਰ ਅਸੀਂ ਪ੍ਰੂਵ ਕਰਤਾ ਵੀ ਇਹ ਜਿਹੜੇ ਐਕਟ ਨੇ ਇਹ ਅਨਕੰਸਟੀਟਿਊਸ਼ਨਲ ਨੇ, ਸਰਕਾਰ ਨੇ ਅਨਨੈਸੈਸਰੀ ਦਖਲ ਦੇ ਕੇ ਸਟੇਟ ਸਬਜੈਕਟ ਦੇ ਵਿੱਚ ਦਖਲ ਦੇ ਕੇ ਉਹਨਾਂ ਨੇ ਗੈਰ ਸੰਵਿਧਾਨਿਕ ਕਾਨੂੰਨ ਬਣਾਏ ਨੇ, ਅਸੀਂ ਅਪਰੂਵ ਕਰ ਚੁੱਕੇ ਹਾਂ, ਅਤੇ ਹੁਣ ਜੇ ਸਰਕਾਰ ਸਾਨੂੰ ਫਿਰ ਇਹਨੂੰ ਆਪਣੀ ਲੀਹ 'ਤੇ ਆਉਣ ਲਈ ਤਿਆਰ ਹੋਏਗੀ ਤਾਂ ਅਸੀਂ ਫਿਰ ਚਲੇ ਜਾਵਾਂਗੇ। ਹੁਣ ਵੀ ਸਰਕਾਰ ਤੋਂ ਤੁਸੀਂ ਪ੍ਰਪੋਜ਼ਲ ਮੰਗਦੇ ਪਏ ਹੋ ਜਾਂ ਸਿਰਫ ਸੱਦਾ ਮੰਗਦੇ ਪਏ ਹੋ ਬੈਠਕ ਦਾ? ਨਹੀਂ ਹੁਣ ਪ੍ਰਪੋਜ਼ਲ ਤਾਂ ਨਹੀਂ, ਹੁਣ ਤਾਂ ਪਹਿਲਾਂ ਦੱਸਣ ਸਾਨੂੰ ਕੀ ਕਰਨਾ, ਪਰ ਅਗਲੀ ਵਾਰੀ ਜਦੋਂ ਆਏਗਾ ਫਿਰ ਉਹਨਾਂ ਨੂੰ ਪੁੱਛਾਂਗੇ, ਹਾਲੇ ਤਾਂ ਹੁਣ ਅੱਜ ਵਾਲੀ ਤਾਂ ਰੱਦ ਕਰਤੀ। ਬਹੁਤ ਧੰਨਵਾਦ। ਇਹ ਸਨ ਬਲਵੀਰ ਸਿੰਘ ਰਾਜੇਵਾਲ, ਜਿਨ੍ਹਾਂ ਨੇ ਸਾਫ਼ ਅਤੇ ਸਪੱਸ਼ਟ ਕਰ ਦਿੱਤਾ ਕਿ ਹੁਣ ਇੰਤਜ਼ਾਰ ਇਹ ਕੀਤਾ ਜਾਵੇਗਾ ਕੇਂਦਰ ਸਰਕਾਰ ਕੀ ਕਦੋਂ ਸੱਦਾ ਦਿੰਦੀ ਹੈ ਅਤੇ ਕੇਂਦਰ ਸਰਕਾਰ ਉਸ ਸੱਦੇ ਵਿੱਚ ਲਿਖਦੀ ਕੀ ਹੈ, ਉਸ ਦਾ ਇੰਤਜ਼ਾਰ ਕੀਤਾ ਜਾਵੇਗਾ। ਹੋਰ ਜਿਹੜੇ ਕਿਸਾਨ ਆਗੂ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਅੰਦਰ ਬੈਠਕ ਵਿੱਚ ਸ਼ਾਮਲ ਸੀਗੇ, ਉਹਨਾਂ ਤੋਂ ਅਸੀਂ ਸਵਾਲ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਇੱਥੇ ਹੀ ਬੈਠਕ ਹੁੰਦੀ ਹੈ, ਵੈਸੇ ਇਸ ਬੈਠਕ ਦੇ ਵਿੱਚ ਮੀਡੀਆ ਸ਼ਾਮਲ ਨਹੀਂ ਹੋ ਸਕਦਾ ਗਾ, ਪਰ ਹੁਣ ਬੈਠਕ ਖਤਮ ਹੋ ਚੁੱਕੀ ਹੈ ਅਤੇ ਇਸ ਬੈਠਕ ਤੋਂ ਬਾਅਦ ਜਿਹੜੇ ਆਗੂ ਆ ਉਹ ਸਾਡੇ ਨਾਲ ਇੱਥੇ ਮੌਜੂਦ ਹੈਗੇ ਆ। ਸਨੀ ਸਾਹਿਬ ਇੱਥੇ ਆ ਜਾਓ, ਥੋੜ੍ਹਾ ਜਿਹਾ ਬੈਠ ਕੇ ਗੱਲ ਕਰ ਸਕਦੇ ਹਾਂ ਆਪਾਂ।
ਸਨੀ ਸਾਹਿਬ, ਪਹਿਲਾਂ ਜਦੋਂ ਤੁਸੀਂ ਉੱਥੇ ਮੇਰੇ ਨਾਲ ਬਾਹਰ ਲਾਈਵ 'ਤੇ ਸੀਗੇ, ਤੁਸੀਂ ਕਹਿ ਰਹੇ ਸੀਗੇ ਕਿ ਮੈਂ ਇੱਥੇ ਬਾਹਰ ਨਹੀਂ ਤੁਹਾਨੂੰ ਕੋਈ ਦੱਸ ਸਕਦਾ ਗਾ ਅੰਦਰ ਕੀ ਹੋ ਰਿਹਾ। ਜੋ ਅੰਦਰ ਹੋ ਰਿਹਾ ਸੀ ਅਸੀਂ ਤੁਹਾਨੂੰ ਬਾਹਰ ਦੱਸ ਰਹੇ ਸੀਗੇ ਅਤੇ ਤੁਹਾਨੂੰ ਵੀ ਪਤਾ ਸੀਗਾ। ਜਿਹੜਾ ਸੱਦਾ ਕੇਂਦਰ ਵੱਲੋਂ ਨਹੀਂ ਆਇਆ ਤੁਹਾਨੂੰ ਅਤੇ ਮਤਾ ਜਿਹੜਾ ਉਹ ਰੱਦ ਕਰ ਦਿੱਤਾ ਗਿਆ, ਹੁਣ ਕਿਸਾਨ ਜਥੇਬੰਦੀਆਂ ਕਿਸ ਨੁਕਤੇ 'ਤੇ ਪਹੁੰਚੀਆਂ? ਦੇਖੋ, ਕਿਸਾਨ ਜਥੇਬੰਦੀਆਂ ਦੀ ਹੁਣ ਸਾਡੀ ਰਾਤ ਨੂੰ ਪੰਜਾਬ ਵਾਲੀਆਂ ਦੀ ਮੀਟਿੰਗ ਹੋਣੀ ਹੈ। ਸਾਰਿਆਂ ਦੇ ਸਾਂਝੀ ਰਾਏ ਦੇ ਨਾਲ ਅਗਲਾ ਸੰਘਰਸ਼ ਦੀ ਰੂਪਰੇਖਾ, ਇਹਦੀ ਡਾਇਰੈਕਸ਼ਨ ਕੀ ਹੋਊਗੀ, ਅਗਲਾ ਐਲਾਨ ਕੀ ਹੋਊਗਾ, ਉਹ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਬੈਠ ਕੇ ਰਾਏ ਕਰਕੇ ਸਾਰਿਆਂ ਨੇ ਸਾਂਝਾ ਐਲਾਨ ਕਰਨਾ ਹੁੰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਮੀਟਿੰਗਾਂ ਦਾ ਹਿੱਸਾ ਨਹੀਂ ਬਣਦਾ ਅਤੇ ਹੁਣ ਵੀ ਸਾਡਾ ਮਤਲਬ ਮੇਰੀ ਮੰਚ ਵੱਲੋਂ ਡਿਊਟੀ ਲੱਗੀ ਹੋਈ ਹੈ। ਹੁਣ ਵੀ ਇੱਕ ਪੇਪਰ ਫੜਾਉਣੇ ਸੀ ਮਨਜੀਤ ਸਿੰਘ ਨੂੰ, ਜਿਹੜਾ ਸਵੇਰੇ ਤੁਸੀਂ ਰੈਜੂਲੇਸ਼ਨ ਦਿੱਤਾ, ਉਹ ਰੈਜੂਲੇਸ਼ਨ ਫੜਾਉਣੇ ਅਸੀਂ ਆਏ ਸੀ। ਹੋਰ ਮੀਟਿੰਗ ਦੇ ਵਿੱਚੋਂ ਜੋ ਐਲਾਨ ਹੋਣਾ ਉਹ ਸਾਰੇ ਆਗੂਆਂ ਨੇ, ਜਿਹੜੇ ਸਾਡੇ ਸੀਨੀਅਰ ਆਗੂ, ਉਹਨਾਂ ਨੇ ਮੰਚ ਤੋਂ ਐਲਾਨ ਇੱਥੋਂ ਤੁਹਾਨੂੰ ਕਰ ਦਿੱਤਾ ਹੋਣਾ ਪੱਤਰਕਾਰਾਂ ਨੂੰ, ਸਾਨੂੰ ਸਭ ਕੁਝ ਦੱਸ ਦਿੱਤਾ ਉਹਨਾਂ ਨੇ ਕਿਹੜੇ 14 ਤਰੀਕ ਦਾ ਅੱਗੇ ਕੀ ਕਰਨਾ। ਹਾਂ, ਮੈਨੂੰ ਨਹੀਂ ਸੀ ਪਤਾ ਲੱਗਾ, ਮੈਂ ਹੁਣੇ ਆ ਰਿਹਾ ਤੁਹਾਡੇ ਅੰਦਰ ਕਿ ਮੇਰੀ ਡਿਊਟੀ ਪ੍ਰੈਸ ਕਾਨਫਰੰਸ ਦੇ ਵਿੱਚ ਬਜਾਏ ਘੱਟ ਕੇ ਉੱਧਰ ਲੱਗੀ ਹੋਈ ਹੈ ਮੰਚ ਵਾਲੇ ਪਾਸੇ। ਮੰਚ ਤੋਂ ਆਉਣ ਲੋਕਾਂ ਨੂੰ ਕੀ ਦੱਸੋਗੇ ਤੁਸੀਂ? ਮੰਚ 'ਤੇ ਤਾਂ ਲੋਕ ਤੁਹਾਨੂੰ ਸੁਣਦੇ ਪਏ, ਉੱਥੇ ਇੰਤਜ਼ਾਰ ਕਰਦੇ ਪਏ ਆ, ਭਾਈ ਸਾਨੂੰ ਦੱਸੋ ਕੀ ਕੀਤਾ ਤੁਸੀਂ? ਹੁਣ ਜਾਣਗੇ ਸਾਡੇ ਆਗੂ, ਸਾਰੇ ਆਗੂ ਅਸੀਂ ਇਹਨਾਂ ਨੂੰ ਲੈਣ ਆ ਰਹੇ ਹਾਂ ਮੰਚ ਦੇ ਉੱਤੋਂ, ਮਤਲਬ ਜਨਤਾ ਨੂੰ ਸੰਬੋਧਨ ਵੀ ਹੋਣਗੇ ਕਿਸਾਨਾਂ ਨੂੰ, ਜਿਹੜਾ ਅੱਜ ਦਾ ਫੈਸਲਾ ਉਹ ਸਾਰੇ ਕਿਸਾਨਾਂ ਦੇ ਵਿੱਚ ਮਤਲਬ ਜਿਹੜਾ ਉਹਦਾ ਐਲਾਨ ਵੀ ਕਰ ਦਿੱਤਾ ਜਾਊਗਾ ਮੰਚ ਤੋਂ। ਚਲੋ, ਬਹੁਤ ਧੰਨਵਾਦ ਸਨੀ ਸਾਹਿਬ। ਹਾਂਜੀ, ਇੱਥੇ ਸਾਡੇ ਨਾਲ ਹੋਰ ਆਗੂ ਵੀ ਮੌਜੂਦ ਹੈਗੇ ਆ, ਕੀ ਨਾਮ ਹੈ ਤੁਹਾਡਾ? ਮਨਜੀਤ ਸਿੰਘ ਰਾਏ ਜੀ, ਸਟੇਟ ਪ੍ਰੈਜ਼ੀਡੈਂਟ ਬੀਕੇ ਜੂ ਦੁਆਬਾ। ਰਾਏ ਸਾਹਿਬ, ਹੁਣ ਜਿਹੜੀ ਰਾਏ ਬਣਦੀ ਪਈ ਹੈ ਕਿ ਕੇਂਦਰ ਸਰਕਾਰ ਸੱਦਾ ਦਊਗੀ, ਉਸ ਤੋਂ ਬਾਅਦ ਵਿਚਾਰਿਆ ਜਾਊਗਾ, ਇਹਦਾ ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਗੱਲਬਾਤ ਫਿਲਹਾਲ ਠੰਡੇ ਬਸਤੇ 'ਚ ਪੈ ਚੁੱਕੀ ਹੈ ਅੱਜ ਦੀ ਤਰੀਕ ਵਿੱਚ? ਬਿਲਕੁਲ ਬਿਲਕੁਲ, ਕਿਉਂਕਿ ਸਰਕਾਰ ਨਹੀਂ ਚਾਹੁੰਦੀ, ਸਰਕਾਰ ਦੀ ਇੱਛਾ ਨਹੀਂ, ਕਿਉਂਕਿ ਰਾਤ ਜਦੋਂ ਮੀਟਿੰਗ ਹੋਈ ਆ ਅਮਿਤ ਸ਼ਾਹ ਜੀ ਦੇ ਨਾਲ, ਮੈਂ ਉੱਥੇ ਮੌਜੂਦ ਸੀਗਾ, ਉਹਨਾਂ ਨੂੰ ਅਸੀਂ ਇਹ ਗੱਲ ਆਖੀ ਆ ਬਕਾਇਦਾ ਕਿ ਤੁਸੀਂ ਗ੍ਰਹਿ ਮੰਤਰੀ ਹੋ ਸਾਡੇ, ਭਾਈ ਤੁਸੀਂ ਇਹ ਵੇਖੋ, ਲੋਕ ਸਰਦੀ ਦੇ ਵਿੱਚ ਪਏ ਨੇ, ਉਹਨਾਂ ਦੇ ਦੁੱਖ ਨੂੰ ਸਮਝਦੇ ਹੋਏ ਇਹ ਕਾਨੂੰਨਾਂ ਨੂੰ ਬਿਲਕੁਲ ਰੱਦ ਕਰੋ। ਅਸੀਂ ਇਹ ਕਿਸੇ ਵੀ ਆਗੂ ਨੇ, ਕਿਸਾਨਾਂ ਦੇ ਵਿੱਚੋਂ ਕਿਸੇ ਆਗੂ ਨੇ ਜਾਂ ਕਿਸੇ ਕਿਸਾਨ ਨੇ ਇੱਦਾਂ ਦੇ ਕਾਨੂੰਨ ਮੰਗੇ ਨਹੀਂ, ਜਿਹੜੀ ਚੀਜ਼ ਅਸੀਂ ਮੰਗੀ ਨਹੀਂ ਉਹ ਸਾਡੇ 'ਤੇ ਕਿਉਂ ਧੱਕੇਸ਼ਾਹੀ ਨਾ ਤੁਸੀਂ ਸਾਨੂੰ ਪਰੋਸ ਕੇ ਦੇ ਰਹੇ ਹੋ, ਇਸ ਕਰਕੇ ਇਹਨਾਂ ਨੂੰ ਵਾਪਸ ਲਓ। ਰਾਏ ਸਾਹਿਬ, ਇਹ ਮੰਥਨ ਹੋਇਆ ਜਾਂ ਇਹ ਰਾਏ ਮਸ਼ਵਰਾ ਇੱਥੇ ਕੀਤਾ ਗਿਆ ਇਸ ਬੈਠਕ ਦੇ ਵਿੱਚ ਕਿ ਕੇਂਦਰੀ ਗ੍ਰਹਿ ਮੰਤਰੀ ਨਾਲ ਸਾਨੂੰ ਬੈਠਕ ਵਿੱਚ ਨਹੀਂ ਸ਼ਾਮਲ ਹੋਣਾ ਚਾਹੀਦਾ ਸੀਗਾ, ਕਿਤੇ ਕਿਸਾਨ ਜਥੇਬੰਦੀਆਂ ਨੂੰ ਲੱਗਦਾ ਕਿ ਉਹਨਾਂ ਨੇ ਥੋੜ੍ਹੀ ਬਹੁਤ ਕੋਈ ਗਲਤੀ ਕਰ ਲਈ ਹੈ ਫੈਸਲਾ ਲੈਣ 'ਚ ਜਾਂ ਨਹੀਂ ਲੱਗਦਾ? ਨਹੀਂ ਨਹੀਂ ਨਹੀਂ, ਬਿਲਕੁਲ ਇੱਦਾਂ ਦੀ ਕੋਈ ਗੱਲ ਨਹੀਂ। ਇੱਥੇ ਜਦੋਂ ਸਾਡੀ ਪਹਿਲਾਂ ਪੰਜਾਬ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਸਾਡੇ ਇਹ ਗੱਲ ਆਈ ਬੜੀ ਪੋਜ਼ਿਟਿਵ ਕਿ ਅਸੀਂ ਜੇ ਮੀਟਿੰਗ ਕੀਤੀ ਆ ਤਾਂ ਸਾਨੂੰ ਅੱਜ ਸਰਕਾਰ ਦਾ ਪਤਾ ਲੱਗਾ ਵੀ ਕਿਤੇ ਨਾ ਕਿਤੇ ਸਰਕਾਰ ਪਿੱਛੇ ਹਟੀ ਆ। ਤੁਸੀਂ ਵੇਖੋ ਭਈ ਅਮਿਤ ਸ਼ਾਹ ਜੀ ਜਿਹੜੇ ਆ ਉਹਦੇ ਵਿੱਚ ਆਏ, ਗ੍ਰਹਿ ਮੰਤਰੀ ਆਇਆ ਭਾਰਤ ਸਰਕਾਰ ਦਾ, ਫਿਰ ਸੈਕਿੰਡ ਅੱਜ ਉਹਨਾਂ ਦੀ ਕੈਬਨਿਟ ਦੀ ਮੀਟਿੰਗ ਹੋਈ ਆ। ਇਹ ਜਿਹੜਾ ਸਾਡਾ ਅੰਦੋਲਨ ਹੈ ਉਹਦਾ ਪ੍ਰਭਾਵ ਹੀ ਆ, ਉਹਦੇ ਦਬਾਅ ਹੇਠ ਹੀ ਹੋਇਆ ਜੋ ਕੁਛ ਹੋਇਆ। ਔਰ ਇਹ ਵੀ ਗੱਲ ਨਾਲ ਹੀ ਆ ਕਿ ਰਾਤ ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਇਹ ਰਸਮੀ ਮੀਟਿੰਗ ਨਹੀਂ ਸੀਗੀ, ਪਰ ਉਹਦੇ ਵਿੱਚ ਅਮਿਤ ਸ਼ਾਹ ਜੀ ਨੇ ਗੱਲਬਾਤ ਕਰਦਿਆਂ ਕਰਦਿਆਂ ਕਿਤੇ ਨਾ ਕਿਤੇ ਮੰਨ ਲਿਆ ਸੀ ਕਿ ਇਹ ਜਿਹੜੀ ਸਰਕਾਰ ਕੋਲੋਂ ਹੋਇਆ ਸੀ, ਉਹਨਾਂ ਨੂੰ ਜਦੋਂ ਆਖਿਆ ਨਾ ਕਿ ਤੁਸੀਂ ਚਰਚਾ ਕੀਤੀ ਤੋਂ ਬਗੈਰ ਇਹ ਕਾਨੂੰਨ ਲਿਆਏ ਆ ਅਤੇ ਹੁਣ ਕਹਿੰਦੇ ਚਰਚਾ ਕਰੋ, ਅਤੇ ਉਹ ਫਿਰ ਉਹਨਾਂ ਨੇ ਕਿਹਾ ਵੀ ਚਲੋ ਜੇ ਸਰਕਾਰ ਕੋਲੋਂ ਗਲਤੀ ਹੋਈ ਆ ਤਾਂ ਹੁਣ ਆਪਾਂ ਚਰਚਾ ਕਰੀਏ। ਕਹਿਣ ਦਾ ਭਾਵ ਹੈ ਕਿਤੇ ਨਾ ਕਿਤੇ ਸਰਕਾਰ ਨੇ ਮੰਨ ਲਿਆ ਵੀ ਉਹਨਾਂ ਤੋਂ ਗਲਤੀ ਹੋਈ ਆ, ਪਰ ਸਰਕਾਰ ਦੀ ਆਪਣੀ ਹਲੇ ਈਗੋ ਜਿਹੜੀ ਉਹ ਅਟਕੀ ਹੋਈ ਆ, ਆਪਣੀ ਜਿੱਦ ਅਟਕੀ ਹੋਈ ਆ ਕਿ ਛੋਟੇ ਜਿਹੇ ਬੱਚੇ ਦੀ ਤਰ੍ਹਾਂ ਜਿੱਦ ਕਰਕੇ ਬੈਠੇ ਨੇ। ਇਹ ਉਹਨਾਂ ਨੂੰ ਪਤਾ ਆ ਕਿ ਜਿਹੜੇ ਕਾਨੂੰਨ ਲਿਆਉਂਦੇ ਨੇ ਬਿਲਕੁਲ ਗਲਤ ਨੇ, ਕਿਸਾਨ ਵਿਰੋਧੀ ਨੇ, ਇਹਨਾਂ ਨੂੰ ਵਾਪਸ ਲੈਣਾ ਬਣਦਾ ਆ, ਪਰ ਹੁਣ ਉਹਨਾਂ ਦੀ ਆਪਣੀ ਈਗੋ ਅਟਕੀ ਹੋਈ ਆ। ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਸਰਕਾਰ ਨੇ ਆਪਦੀ ਗਲਤੀ ਮੰਨ ਲਈ ਹੈ ਤੁਹਾਡੇ ਅੱਗੇ। ਇਸ ਤੋਂ ਪਹਿਲਾਂ ਤੁਸੀਂ ਖੇਤੀਬਾੜੀ ਮੰਤਰੀ ਬਾਰੇ ਵੀ ਜ਼ਿਕਰ ਕੀਤਾ ਸੀਗਾ ਕਿ ਉਹਨਾਂ ਨੇ ਤੁਹਾਡੇ ਕੋਲ ਕਿਹਾ ਹੈ ਕਿ ਜੇ ਸਾਡੇ ਤੋਂ ਗਲਤੀਆਂ ਹੋਈਆਂ ਤਾਂ ਅਸੀਂ ਉਹਦੇ ਵਿੱਚ ਸੋਧ ਕਰ ਸਕਦੇ ਹਾਂ। ਅਮਿਤ ਸ਼ਾਹ ਹਰਾ ਨੇ ਇਹ ਗੱਲ ਖੁਦ ਤੁਹਾਡੇ ਕੋਲ ਐਡਮਿਟ ਕੀਤੀ ਹੈ, ਕੀ ਬੋਲੇ, ਕਿਸ ਸ਼ਬਦ ਕੀ ਸੀ ਉਹਨਾਂ ਦੇ, ਤੁਹਾਨੂੰ ਯਾਦ ਹੈ? ਬਿਲਕੁਲ ਮੈਨੂੰ ਯਾਦ ਹੈ, ਕਿਉਂਕਿ ਸਾਡੇ ਵਿੱਚ ਉਸਦੇ ਮੀਟਿੰਗ ਦੇ ਵਿੱਚ ਬੂਟਾ ਸਿੰਘ ਬੁਰਜਗਿੱਲ ਜੀ ਮੇਰੇ ਨਾਲ ਬੈਠੇ ਸਨ। ਉਹਨਾਂ ਨੇ ਇਹ ਸ਼ਬਦ ਕਹੇ ਜਦੋਂ ਕਹਿੰਦੇ ਸੀ ਵੀ ਤੁਸੀਂ ਚਰਚਾ ਤਾਂ ਜ਼ਰੂਰ ਕਰੋ ਇਹਨਾਂ 'ਤੇ, ਕਲੋਜ਼ ਬਾਈ ਕਲੋਜ਼ ਚਰਚਾ ਕਰੋ, ਅਤੇ ਉਹਨਾਂ ਨੇ ਸਰਦਾਰ ਬੁਰਜਗਿੱਲ ਸਿੰਘ ਉਹਨਾਂ ਨੇ ਗੱਲ ਆਖੀ ਕਿ ਤੁਸੀਂ ਸਾਨੂੰ ਚਰਚਾ ਵਾਸਤੇ ਕਹਿ ਰਹੇ ਹੋ, ਜਦੋਂ ਇਹ ਕਾਨੂੰਨ ਲਿਆਉਂਦੇ ਉਦੋਂ ਚਰਚਾ ਕਰਨੀ ਸੀ, ਹੁਣ ਤੁਸੀਂ ਚਰਚਾ ਕਰਨ ਨੂੰ ਕਿਉਂ ਕਹਿੰਦੇ ਹੋ? ਅਤੇ ਫਿਰ ਉੱਥੇ ਅਮਿਤ ਸ਼ਾਹ ਜੀ ਦਾ ਜਵਾਬ ਸੀ ਕਿ ਚਲੋ ਸਰਕਾਰ ਨੇ ਇਹ ਉਦੋਂ ਚਰਚਾ ਨਹੀਂ ਕੀਤੀ, ਇਹ ਗਲਤੀ ਕੀਤੀ ਆ, ਤਾਂ ਹੁਣ ਆਪਾਂ ਇਹਨੂੰ ਸੁਧਾਰ ਲਈ ਆਪਾਂ ਠੀਕ ਕਰੀਏ। ਇਹ ਉਸ ਵੇਲੇ ਐਡਮਿਟ ਕੀਤਾ ਉਹਨਾਂ ਨੇ ਇੱਕ ਤਰ੍ਹਾਂ, ਉਹਨਾਂ ਤੋਂ ਇਹ ਗੱਲ ਕਹਿ ਦਿਓ ਵੀ ਜਲਦਬਾਜ਼ੀ ਭਾਵੇਂ ਹੁਣ ਮੁੱਕਰ ਜਾਣ ਕਿਉਂਕਿ ਗੈਰ ਰਸਮੀ ਸੀ, ਇਹ ਰਿਕਾਰਡਡ ਨਹੀਂ ਹੈ, ਪਰ ਉਹਨਾਂ ਨੇ ਇਹ ਗੱਲ ਐਗਰੀ ਕਰ ਗਏ ਸੀ ਉਹਲੇ ਵੀ ਇਹ ਸਰਕਾਰ ਕੋਲੋਂ ਕਿਤੇ ਨਾ ਕਿਤੇ ਗਲਤੀ ਹੋਈ ਆ, ਚਰਚਾ ਕਰਕੇ ਹੀ ਵੇਲੇ ਹੋਣੇ ਚਾਹੀਦੇ ਸੀ, ਇਹ ਚਰਚਾ ਤੋਂ ਬਗੈਰ ਵੇਲੇ ਆਉਂਦੇ ਨੇ, ਇਹ ਐਗਰੀ ਕੀਤਾ ਉਹਨਾਂ ਨੇ ਬਿਲਕੁਲ ਇਹਨਾਂ ਸ਼ਬਦਾਂ 'ਚ ਕੀਤਾ, ਔਰ ਬੂਟਾ ਸਿੰਘ ਬੁਰਜਗਿੱਲ ਦੇ ਸਵਾਲ ਤੋਂ ਬਾਅਦ ਕੀਤਾ। ਰਾਏ ਸਾਹਿਬ, ਤੁਹਾਨੂੰ ਇਹ ਲੱਗਦਾ ਕਿ ਜਿੰਨਾ ਅੰਦੋਲਨ
ਕਿ ਇਹਨੂੰ ਜਿੰਨਾ ਲੰਬਾ ਖਿੱਚ ਜਾਵੇ ਲੋਕਾਂ ਦਾ ਜੋਸ਼ ਘੱਟ ਜਾਵੇ ਅਤੇ ਅੰਦੋਲਨ ਥੋੜ੍ਹਾ ਧੀਮਾ ਪੈ ਜਾਵੇ, ਥੋੜ੍ਹਾ ਅੰਦੋਲਨ ਘੱਟ ਜਾਵੇ, ਲੋਕ ਘੱਟ ਜਾਏ, ਨੰਬਰਿੰਗ ਘੱਟ ਜਾਏ। ਪਰ ਮੈਂ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ, ਅੱਜ ਵੀ ਸਾਡੇ ਨੌਜਵਾਨ ਆਏ ਨੇ, ਉਹ ਦੱਸਦੇ ਨੇ ਕਿ ਪੰਜਾਬ ਦੀ ਤਰਫੋਂ ਜਦੋਂ ਆਏ ਨੇ ਅਤੇ ਰਸਤੇ ਦੇ ਵਿੱਚ ਉਹਨਾਂ ਨੂੰ ਲਗਭਗ 100 ਟਰਾਲੀ ਮਿਲੀ ਹੈ ਰਸਤੇ ਦੇ ਵਿੱਚ। ਕਹਿਣ ਦਾ ਭਾਵ ਹੈ ਜੇਕਰ ਇੱਧਰੋਂ 5000 ਬੰਦਾ ਜਾ ਰਿਹਾ ਤਾਂ 25000 ਵਾਪਸ ਆ ਰਿਹਾ, ਅਤੇ ਕਹਿਣ ਦਾ ਭਾਵ ਇਹ ਆ ਸਾਡੀ ਨੰਬਰਿੰਗ ਰੋਜ਼ ਵੱਧ ਰਹੀ ਹੈ। ਔਰ ਤੁਸੀਂ ਇਹ ਵੇਖੋ ਕਿ ਰਾਜਸਥਾਨ ਤੋਂ 200 ਟਰਾਲੀ ਚੱਲੀ ਹੋਈ ਆ, ਜਿਹੜੀ ਉਹ 200 ਟਰਾਲੀ ਰਾਜਸਥਾਨ ਤੋਂ ਚੱਲੀ, ਉਹ ਨਾਗਪੁਰ ਜਬਲਪੁਰ ਜਿਹੜਾ ਰੋਡ ਆ ਉਹਨੂੰ ਵੀ ਅੱਜ ਜਾਂ ਸ਼ਾਮ ਤੱਕ ਜਾਂ ਕੱਲ੍ਹ ਸੁਬਾਹ ਤੱਕ ਬੰਦ ਕਰ ਦੇਣਗੇ। ਇਹਦਾ ਮਤਲਬ ਕੀ ਹੈ, ਨੰਬਰਿੰਗ ਵੱਧ ਰਹੀ ਆ, ਘੱਟ ਨਹੀਂ ਰਿਹਾ, ਜੋਸ਼ ਵੱਧ ਰਿਹਾ। ਜਿੰਨੀ ਕੜੱਤਣ ਵੱਧ ਰਹੀ ਆ, ਜਿੰਨੀ ਸਰਕਾਰ ਲੇਟ ਕਰ ਰਹੀ ਆ ਲੋਕਾਂ ਦੇ ਵਿੱਚ ਰੋਹ ਵੱਧ ਰਿਹਾ, ਉਨੀ ਨੰਬਰਿੰਗ ਵਧੂਗੀ, ਘਟੂਗੀ ਨਹੀਂ। ਯੂਥ ਦਾ ਪ੍ਰੈਸ਼ਰ ਨਹੀਂ ਤੁਹਾਡੇ 'ਤੇ? ਬਿਲਕੁਲ ਹੈ, ਯੂਥ ਦਾ ਪ੍ਰੈਸ਼ਰ ਹੈ, ਕਿਉਂਕਿ ਕਈ ਵਾਰੀ ਕਈ ਗੱਲਾਂ ਹੁੰਦੀਆਂ, ਯੂਥ ਜਿਹੜਾ ਉਹ ਭਾਵਕ ਹੋ ਕੇ ਫੈਸਲੇ ਲੈਂਦਾ ਅਤੇ ਜਿਹੜੇ ਸਿਆਣੇ ਆਗੂ ਹੁੰਦੇ ਉਹਨਾਂ ਨੂੰ ਕਈ ਕੁਝ ਵਿਚਾਰਨਾ ਪੈਂਦਾ। ਪਰ ਜਿਹੜਾ ਅੱਜ ਦਾ ਫੈਸਲਾ ਆ ਯੂਥ ਦਾ, ਮੈਂ ਇਸ ਉਹਨੂੰ ਯੂਥ ਦੇ ਫੈਸਲੇ ਨੂੰ ਸਲਾਮ ਕਰਦਾ, ਕਿਉਂਕਿ ਇਹ ਜੋ ਅੱਜ, ਕਿਉਂਕਿ ਆਗੂ ਤਾਂ ਇਹ ਮੰਨਦੇ ਸਨ ਕਿਤੇ ਨਾ ਕਿਤੇ ਕਿ ਆਪਾਂ ਨੂੰ ਜਿੱਥੇ ਰੋਕ ਲਿਆ ਉੱਥੇ ਰੁਕ ਜਾਣਾ, ਪਰ ਜੇ ਇੱਥੇ ਤੱਕ ਲੈ ਆਇਆ ਯੂਥ ਹੀ ਲੈ ਆਇਆ, ਔਰ ਇੱਥੇ ਆਇਆ ਅਤੇ ਅਸੀਂ ਯੂਥ ਨੂੰ ਰੋਕਿਆ। ਮੈਂ ਸਭ ਤੋਂ ਅੱਗੇ ਸੀ, ਮੈਂ ਅਤੇ ਪ੍ਰੇਮ ਸਿੰਘ ਭੰਗੂ ਮੇਰੇ ਨਾਲ ਦੋਸਤ ਸਨ, ਜਿੱਦਣ ਇੱਥੇ ਆ ਕੇ ਰੋਕਿਆ ਇਸ ਬਾਰਡਰ 'ਤੇ ਸਿੰਘੂ, ਉਸ ਵੇਲੇ ਜਿਹੜੀ ਆ ਟੀਅਰ ਗੈਸ ਛੱਡੀ ਜਾ ਰਹੀ ਸੀ, ਅਤੇ ਅਸੀਂ ਨੌਜਵਾਨਾਂ ਨੂੰ ਕਿਹਾ ਵੀ ਰੁਕ ਜਾਓ, ਆਪਾਂ ਅੱਗੇ ਨਹੀਂ ਜਾਣਾ, ਆਪਾਂ ਹੁਣ ਜਿਹੜੀ ਦਿੱਲੀ ਦੇ ਸਿਰ ਚੜ੍ਹ ਕੇ ਬੈਠ ਗਏ ਹਾਂ ਉਹਦੀ ਧੌਣ ਦੱਬ ਲਈ ਹੈ, ਇਹ ਤੋਂ ਅੱਗੇ ਨਹੀਂ ਜਾਣਾ। ਪਰ ਨੌਜਵਾਨਾਂ ਨੇ ਉਸ ਵੇਲੇ ਆਖਾਂ ਮੰਨ ਲਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕਿਤੇ ਨਾ ਕਿਤੇ ਆਗੂ ਸਾਡੇ ਨਾਲ ਲੱਗ ਕੇ ਆਏ ਨੇ, ਇਹ ਬਿਲਕੁਲ ਸਾਡੀ ਤਰ੍ਹਾਂ ਹੀ ਲੜਾਈ ਲੜਨਾ ਚਾਹੁੰਦੇ ਨੇ, ਤਾਂ ਫਿਰ ਉਹ ਨੌਜਵਾਨਾਂ ਨੇ ਸਾਡਾ ਆਖਾਂ ਮੰਨਿਆ ਔਰ ਬਿਲਕੁਲ ਉਹ ਆਖਾਂ ਮੰਨ ਕੇ ਬਹਿ ਗਏ। ਅੱਜ ਵੀ ਸਾਰਾ ਨੌਜਵਾਨ ਵਰਗ ਜਿਹੜਾ ਆ ਉਹ ਸਾਡੇ ਨਾਲ ਹੈ, ਔਰ ਜਿਹੜੀ ਉਹਨਾਂ ਨੂੰ ਗੱਲ ਕਹਿੰਦੇ ਆ ਉਹਨੂੰ ਮੰਨਦੇ ਵੀ ਨੇ। ਉਹ ਕਹਿ ਰਹੇ ਦਿੱਲੀ ਚੱਲੀਏ? ਨਹੀਂ, ਦਿੱਲੀ ਜਾਣ ਦੀ ਕੋਈ ਗੱਲ ਨਹੀਂ, ਯੂਥ ਜਿਹੜਾ ਆ ਉਹ ਉਹਨਾਂ ਨੂੰ ਇਹ ਦੱਸਿਆ ਹੋਇਆ ਸੀ ਕਿ ਦਿੱਲੀ ਜਾ ਕੇ ਆਪਾਂ ਕੀ ਕਰਨਾ, ਉੱਥੇ ਕਿਸੇ ਗਰਾਊਂਡ 'ਚ ਬਹਿ ਜਾਂਗੇ ਆਪਾਂ ਚੱਲ ਕੇ, ਅਸੀਂ ਦਿੱਲੀ ਨਹੀਂ ਜਾਣਾ, ਅਸੀਂ ਤਾਂ ਬਾਹਰੋਂ ਦਿੱਲੀ ਨੂੰ ਘੇਰਾ ਪਾਉਣਾ। ਚਾਰੋਂ ਤਰਫੋਂ ਉਹਨੂੰ ਕਹਿੰਦੇ ਹੁੰਦੇ ਆ ਪੰਜਾਬੀ 'ਚ ਆਪਣੇ ਕਿਲਾਬੰਦੀ, ਦਿੱਲੀ ਦੀ ਕਿਲਾਬੰਦੀ ਕਰਨੀ ਆ। ਜਦੋਂ ਦਿੱਲੀ ਹਜੇ ਥੋੜ੍ਹਾ ਜਿਹਾ ਦਿੱਲੀ ਆਵਾਜਾਈ ਹੈਗੀ ਆ, ਉਹਦੀ ਸਰਵਿਸ ਚੱਲ ਰਹੀ ਹੈ, ਜਦੋਂ ਉਹਦੀ ਪੂਰੀ ਸਰਵਿਸ ਲਾਈਨ ਕੱਟ ਹੋ ਜਾਊਗੀ, ਉਹਦੇ ਸਬਜ਼ੀਆਂ ਫਲ ਦੁੱਧ ਜਾਣਾ ਬੰਦ ਹੋ ਜਾਊਗਾ, ਫਿਰ ਉਹ ਜਿਹੜੀ ਜਨਤਾ ਆ ਉਹ ਸਰਕਾਰ ਦੇ ਗਲ ਪਏਗੀ, ਫਿਰ ਕਿਤੇ ਨਾ ਕਿਤੇ ਸਰਕਾਰ 'ਤੇ ਹੋਰ ਪ੍ਰੈਸ਼ਰ ਬਣੂਗਾ। ਇਸ ਕਰਕੇ ਬਿਲਕੁਲ ਯੂਥ ਜਿਹੜਾ ਆ ਉਹ ਸਾਡੇ ਨਾਲ ਸੰਭਲਿਆ ਹੋਇਆ ਔਰ ਬਿਲਕੁਲ ਸਮਝਦਾ, ਅੱਜ ਦਾ ਯੂਥ ਹੋ ਨਹੀਂ ਰਿਹਾ ਉਹ ਗੱਲ ਨੂੰ ਸਮਝਦਾ। ਮਨਜੀਤ ਸਿੰਘ ਰਾਏ ਦੀ ਇਹ ਨਿੱਜੀ ਰਾਏ ਆ ਜਾਂ ਜਥੇਬੰਦੀਆਂ ਦੀ ਰਾਏ ਆ ਕਿ ਦਿੱਲੀ ਸਪਲਾਈ ਲਾਈਨ ਕੱਟਣੀ ਆ? ਨਹੀਂ, ਦੇਖੋ ਇਹ ਜਿਹੜੀ ਗੱਲ ਹੈ, ਅਸੀਂ ਦਿੱਲੀ ਦੀ ਕਿਲਾਬੰਦੀ ਦੀ ਰਾਏ ਤਾਂ ਸਾਰਿਆਂ ਦੀ ਹੈ, ਪਰ ਇਹ ਮੇਰੀ ਨਿੱਜੀ ਰਾਏ ਹੋ ਸਕਦੀ ਆ, ਕਿਉਂਕਿ ਜਦੋਂ ਜਥੇਬੰਦੀਆਂ ਦੀ ਰਾਏ ਹੋਊਗੀ ਉਹ ਤਾਂ ਓਪਨਲੀ ਸਾਰੇ ਦੱਸਾਂਗੇ ਆਪਾਂ, ਪਰ ਇਹ ਜਿਹੜੀ ਆ ਮੇਰੀ ਨਿੱਜੀ ਰਾਏ ਹੋ ਸਕਦੀ ਆ ਵੀ ਦਿੱਲੀ ਦੀ ਜਿੰਨਾ ਚਿਰ ਸਪਲਾਈ ਨਹੀਂ ਬੰਦ ਕਰਦੇ ਉਨਾ ਚਿਰ ਨਰਿੰਦਰ ਮੋਦੀ ਨੂੰ ਪਤਾ ਨਹੀਂ ਚੱਲਣਾ, ਉਹ ਵੀ ਬੰਦ ਕਰਨੀ ਚਾਹੀਦੀ ਹੈ। ਬਹੁਤ ਧੰਨਵਾਦ ਮਨਜੀਤ ਸਿੰਘ। ਮਨਜੀਤ ਸਿੰਘ ਰਾਏ ਦੱਸ ਰਹੇ ਸੀਗੇ ਕਿ ਉਹਨਾਂ ਦੀ ਨਿੱਜੀ ਰਾਏ ਹੈਗੀ ਆ ਕਿ ਦਿੱਲੀ ਦੀ ਹੁਣ ਤੱਕ ਘੇਰਾਬੰਦੀ ਕੀਤੀ ਹੋਈ ਆ, ਕਿਲਾਬੰਦੀ ਕੀਤੀ ਹੋਈ ਆ, ਉਸ ਤੋਂ ਬਾਅਦ ਦਿੱਲੀ ਦੇ ਅੰਦਰ ਜਾਣਾ ਕਿ ਨਹੀਂ ਜਾਣਾ ਗਾ। ਸਾਡੇ ਨਾਲ ਇਹ ਕਿਸਾਨ ਆਗੂ ਵੀ ਹੈਗੇ ਆ, ਕਹਾਂ ਸੇ ਆਇਆ? ਉੜੀਸਾ। ਉੜੀਸਾ ਸੇ, ਕਿਆ ਨਾਮ ਆ ਸਰ ਆਪਕਾ? ਅਕਸ਼ੇ ਕੁਮਾਰ। ਅੱਜ ਆਪ ਬੈਠਕ ਮੇਂ ਮੌਜੂਦ ਥੇ ਸੰਯੁਕਤ ਕਿਸਾਨ ਮੋਰਚਾ ਕੇ। ਇਸ ਬੈਠਕ ਮੇਂ ਸਭੀ ਪੁਆਇੰਟਸ ਪਰ ਚਰਚਾ ਹੋਈ ਹੈ, ਜੋ ਪ੍ਰਸਤਾਵ ਆਪਕੇ ਪਾਸ ਪਹੁੰਚਾ ਤਾ ਕੇਂਦਰ ਸਰਕਾਰ ਕਾ, ਜਾਂ ਆਪ ਲੋਕਾਂ ਨੇ ਪਹਿਲੇ ਦੇਖ ਲਿਆ ਤਾਂ ਅੰਦਰ ਆ ਕੇ ਸਿਰਫ ਫੈਸਲਾ ਸੁਣਾ ਦਿਆ ਕਿ ਹਮੇ ਮਨਜ਼ੂਰ ਨਹੀਂ ਹੈ? ਨਹੀਂ, ਪੂਰਾ ਜੋ ਡਰਾਫਟ ਭੇਜੇ, ਪ੍ਰਪੋਜ਼ਲ ਭੇਜੇ ਗਵਰਨਮੈਂਟ, ਉਸ ਸਾਰੀ ਡਰਾਫਟ ਕਾ ਪੜ੍ਹਾ ਗਿਆ ਔਰ ਉਸਕਾ ਪਰ ਚਰਚਾ ਹੋਈ, ਔਰ ਚਰਚਾ ਕੇ ਬਾਅਦ ਹਮਨੇ ਦੇਖੇ ਪੜ੍ਹਨੇ ਕਾ ਬਾਅਦ ਸੁਣਨੇ ਕਾ ਬਾਅਦ ਜੇ ਪੂਰਾ ਸੰਸੋਧਨ ਕਾ ਪਰ ਆਧਾਰਿਤ ਹੈ, ਹੈਂ ਕੋਈ ਪਰਟੀਕੁਲਰ ਪ੍ਰਸਤਾਵ ਨਹੀਂ ਹੈ ਜਿਸਕੋ ਰਿਜੈਕਟ ਕਰਨੇ ਕੇ ਲਈ ਬਾ ਜੋ ਮੇਜਰ ਕਾਰਪੋਰੇਟ ਸੈਕਟਰ ਕੋ ਨਿਕਾਲਨੇ ਕੇ ਲਈ ਜੋ ਬਾਤ ਹੈ ਉਸਕਾ ਨਹੀਂ ਹੈ। ਇਸ ਲਈ ਹਮਨੇ ਪੂਰਾ ਉਸ ਯੇ ਕੋ ਖੰਡਨ ਕੀਏ ਪ੍ਰਸਤਾਵ ਕੋ, ਔਰ ਪ੍ਰਤਿਆਖਿਆਨ ਕੀਏ ਜੇ ਜੋ ਚਰਚਾ ਨਹੀਂ ਹੋਗੀ, ਜਬ ਤੱਕ ਉਸ ਪ੍ਰਕਾਰ ਕਾ ਠੋਸ ਪ੍ਰਸਤਾਵ ਨਹੀਂ ਆਏਗਾ ਤਬ ਤੱਕ ਚਰਚਾ ਨਹੀਂ ਹੋਗੀ। ਅਬ ਹਲ ਕਿਆ ਹੈ? ਅਬ ਤੋ ਐਸੇ ਲੱਗ ਰਿਹਾ ਹੈ ਕਿ ਬ੍ਰੇਕ ਲੱਗ ਗਈ ਹੈ, ਬਾਤਚੀਤ ਹੋ ਗਈ ਨਹੀਂ, ਬਾਤਚੀਤ ਟੁੱਟ ਚੁੱਕੀ ਹੈ, ਅਬ ਹਲ ਕਿਆ ਹੈ? ਲੋਕੋ ਕੋ ਕਿਆ ਬਤਾਇਆ ਜਾਏਗਾ? ਲੋਕ ਸੁਣ ਰਹੇ ਹੈ ਆਪਕੋ, ਅਭੀ ਵੀ ਸੁਣ ਰਹੇ ਹੈ। ਠੀਕ ਹੈ, ਦੇਖੀਏ ਆੰਦੋਲਨ ਔਰ ਤੀਬਰਤਾ ਕੇ ਸਾਥ ਆਗੇ ਬੜ ਰਿਹਾ ਹੈ, ਜਨਮਤ ਸੰਗਠਿਤ ਹੋ ਰਿਹਾ ਹੈ, ਔਰ ਸੰਗਠਿਤ ਜਨਮਤ ਜਿਤਨਾ ਸੰਗਠਿਤ ਹੋਗਾ ਉਤਨਾ ਤਾਕਤ ਬੜੇਗਾ, ਉਤਨਾ ਸਰਕਾਰ ਕੋ ਮਜਬੂਰ ਕਰਨੇ ਕਾ ਕਰਨੇ ਕੇ ਲੀਏ। ਇਸ ਲਈ ਹਮਨੇ ਜੋ ਕਾਲ ਦੀਏ ਹੈ ਜੇ ਜੀਓ ਸਿਮ ਕੋ ਕੰਡਮ ਕਰਨਾ ਯੂਜ ਨਹੀਂ ਕਰਨਾ ਹੈ, ਜਿਸਮੇ ਕਾਲ ਦੀ ਹੈ 12 ਤਾਰੀਖ ਕੋ ਸਾਰੀ ਟੋਲ ਪਲਾਜ਼ਾ ਓਪਨ ਕਰਨੇ ਕੇ ਲੀਏ, 14 ਤਾਰੀਖ ਕੋ ਦਿੱਲੀ ਮਾਰਚ ਕਰੇਂਗੇ ਪਾਸ ਕਾ ਜੋ ਰਾਜ ਹੈ, ਔਰ 14 ਤਾਰੀਖ ਕੋ ਹਰ ਜ਼ਿਲ੍ਹਾ ਹੈਡਕੁਆਟਰ ਧਾਰਨ ਹੋਗਾ, 14 ਤਾਰੀਖ ਸੇ ਕੰਟੀਨਿਊ ਕਰੇਗਾ, ਇਹ ਸਾਰੀ ਚੀਜ਼ ਕੰਟੀਨਿਊ ਕਰੇਗਾ, ਔਰ ਜਿਤਨਾ ਲੰਬਾ ਸਮਾਂ ਮੇਂ ਉਸਕਾ ਜਨਮਤ ਸੰਗਠਿਤ ਹੋਗਾ ਉਤਨਾ ਸਰਕਾਰ ਪਰ ਪ੍ਰਭਾਵ ਪੜੇਗਾ, ਸਰਕਾਰ ਮਾਨਨੇ ਕੇ ਲੀਏ ਬਾਧਿਆ ਹੋਗਾ। ਬਹੁਤ ਧੰਨਵਾਦ। ਆਪਕਾ ਕਿਆ ਨਾਮ ਹੈ, ਕਹਾਂ ਸੇ ਆਏ ਆਪ? ਗਿੱਡੇ, ਕਿਸਾਨ ਕ੍ਰਾਂਤੀ ਜਨ ਆੰਦੋਲਨ, ਮਹਾਰਾਸ਼ਟਰ ਸੇ। ਆਪ ਸੇ ਮੇਰੇ ਪਹਿਲੇ ਵੀ ਬਾਤ ਹੋਈ ਥੀ, ਮੈਨੇ ਆਪ ਸੇ ਤਬ ਵੀ ਸਵਾਲ ਕੀਆ ਥਾ, ਮਹਾਰਾਸ਼ਟਰ ਸੇ ਲੋਕ ਯਹਾਂ ਪਰ ਪਹੁੰਚੇ ਹੈ, ਪਹਿਲਾ ਸਵਾਲ। ਦੂਸਰਾ ਸਵਾਲ ਇਹ ਹੈ ਕਿ ਮਹਾਰਾਸ਼ਟਰ ਕੋ ਲੋਕ ਕਹਿਣਾ ਕਿਆ ਚਾਹਤੇ ਹੈ, ਅਭੀ ਜੋ ਅਭੀ ਆਪਕੀ ਬੈਠਕ ਹੋਈ ਹੈ? ਦੇਖੀਏ, ਮਹਾਰਾਸ਼ਟਰ ਸੇ ਲਗ
महाविकास आघाड़ी की जो सरकार है तो उन्होंने भी बंद को वहाँ पे हमें सपोर्ट किया था और 95% बंद में पूरे किसान शामिल हुए थे। तो महाराष्ट्र में खासा विरोध जो है इसका बिल्स का विरोध हो रहा है। अभी जो प्रोग्राम दिए हैं ये प्रोग्राम्स को भी लेकर महाराष्ट्र के किसान काफ़ी उत्साहित है और वो मीटिंग जो है अभी मीटिंग जो थी उसकी तरफ आग लगाकर बैठे थे और हमें ये है पूरा कॉन्फिडेंस है कि आगे का जो प्रोग्राम है 14 तारीख को धरना या ये सब कुछ लॉजिस्टिकली ये पॉसिबल नहीं है कि महाराष्ट्र से ट्रैक्टर वहाँ पे लेके आए। हमारे आज कुछ बहनें भी आई है जो मराठा क्रांति मोर्चा से है, आप उनसे भी बात कर सकते हैं, दे आर सपोर्टिंग अस। तो बहुत सारे लोग महाराष्ट्र से आ रहे हैं लेकिन ड्यू टू द लॉजिस्टिक्स इशू एक दो दिन रहते हैं और वापस वो यहाँ से निकल जाते हैं। तो बेसिकली ऐसा है कि पूरे राज्य से हमको अच्छा समर्थन ये बिल वापसी के लिए मिल रहा है और ये लड़ाई अभी बिल वापसी करके ही खत्म हो जाएगी। एक आखिरी सवाल, अन्ना हजारे के बारे में इसलिए पूछ रहा हूँ क्योंकि वो पहले भी यहाँ पे आंदोलनों ने बहुत बड़ा किया था, हालांकि ये आंदोलन उस स्तर का नहीं है, ये आंदोलन उससे बहुत बड़ा है। अन्ना हजारे का कोई मैसेज आपको मिला है? देखिए, अन्ना हजारे ने एक बात कही है, उन्होंने अल्टीमेटम दिया है कि मेरे लाइफ का आखिरी आंदोलन अगर करना पड़ा तो उन्होंने सरकार को अल्टीमेटम दिया है कि तो वो मैं आंदोलन इस मसले के ऊपर किसानों के लिए करूँगा करके उन्होंने दे दिया है। लास्ट टाइम वो जो दिल्ली में जब एंशन हुआ था तो हमारे राष्ट्रीय किसान महासंघ का भी उनको पूरा समर्थन था, हमारा शीर्ष नेतृत्व जगजीत सिंह डल्लेवाला जी भी उस एंशन में शामिल थे, तो पूरा जो एंशन उन्होंने किया था तो उसके साथ में हमारा समर्थन था। इसकी वजह से आज इस आंदोलन को भी उनका समर्थन है, उन्होंने पद्मश्री पुरस्कार वापसी की भी सरकार को अल्टीमेटम दिया है। आपसे जहाँ आपकी जथेबंदी से बात हुई अन्ना हजारे की? हाँ, हमारी बात हुई है, शंकर दरेकर जी जो है हमारे प्रदेशाध्यक्ष है राष्ट्रीय किसान मजदूर महासंघ के, तो उनकी बात हुई है और उन्होंने भी यही दोहराया है कि लाइफ का अगली लास्ट आंदोलन अगर मैं कुछ करूंगा तो ये किसानों के लिए करूंगा और इसी मसले के ऊपर करूंगा। चलो, बहुत धन्यवाद, थैंक यू। ये महाराष्ट्र तो किसान आगू सी जड़े दस रहे थे, महाराष्ट्र तो भी उन्होंने सपोर्ट पूरी मिल रही है, होर किसान जथेबंदियां नुमाइंदे नाल भी असीं गलबात करन दी कोशिश करांगे। असी उस थान पर मौजूद हैं जिथे किसान जथेबंदियों की बैठक होंगी है, तो इस बैठक के विचाले जिहड़े किसान जथेबंदियों के नुमाइंदे इत्थे पहुँचते हैं, असी उन्हां गलबात करन की कोशिश करते पे हैं। तो एक होर आगू साढ़े कोले मौजूद हैगी है, की नाम है जी तुहाड़ा? बलदेव सिंह सर। सर किहड़ी जथेबंदी तुहाडी? लोक भलाई इंसाफ वैलफेयर सोसायटी। सर साहब, 30 जथेबंदियां उन्हां चों इक। ठीक है सर साहब, जो अंदर अज मंथन होया इस मंथन के विचाले ये गलबात हुई है कि अमित शाह नाल बैठक सानू करनी चाहिए सी या नहीं? देखो ये जड़ी गल हुई है बिल्कुल बालत करते जी कल जी कल हुई है बिल्कुल वेखो कल ही असी सहमति ना कर लिया सर, सारे की सहमति नाल गए सी, ये नहीं सी भी वो अपने आप गए सी, सारे की सहमति ने गए सी, 13 नुमाइंदे गए सी, जी अखबारों के चर्चा चली मीडिया के भी वो कले गए, 13 बंदियां सिख किसान जथेबंदियां दफाड़ हो गई, वो सब गलत सी, वो गलत प्रोपेगेंडा सी। मैं वो सवाल नहीं कर रहा, मैं ये सवाल कर रहा कि तुसी उत्थे गए, पहला 11 गए फिर 2 जड़े वो बाद शामिल हुए, मेरा सवाल यह सर साहब कि उस तो बाद यह मंथन होया अज की बैठक में कि सानू जाना चाहिए सी कि नहीं, क्योंकि जो मता तुहाडे कोले पहुंचा मता तुहाडियां उम्मीदां दे मुताबक नहीं है, मैं इस करके सवाल कर रहा। बिल्कुल ठीक जी, असी ये जिहड़ा अज मता उन्होंने भेजा साढ़े कोले ये जो प्रस्ताव असी पढ़िया तो वह तो उही गल्लां ने जिहड़ियां पहलियां 5 तरीक नूं ते रात दी जिहड़ी गृह मंत्री जी साहब नाल जिहड़ी मिहनत हुई है वो मुताबिक उही गल्लां सी, इहदे विच कोई नवीं गल तो है ही नहीं सी, जिस करके असी उन्हों जिहड़ा उह रद्द कीता। हुण अगला एक्शन प्लान की है? अगला एक्शन प्लान यह है भाई एक तो असी इस संघर्ष जिहड़ा होर तेज करन वास्ते जिहड़ा है वो पूरे भारत के किसानों नूं ये कॉल दे रहे हैं कि तुसी आओ दिल्ली अते 14 तरीक नूं जिहड़ा है वो पूरे भारत के जिहड़े जिले ने वो सारे जिले अगे जिहड़े ने वो धरने दिते जाणगे ते उत्थों उस तों बाद जिहड़े जिले दिल्ली तों दूर ने पंजाब हरियाणा दिल्ली यूपी दे नाल लगवे राजस्थान के नेड़े वाले जिहड़े उन्हां नूं नहीं जिहड़े दूर ने जिहड़े इत्थे नहीं आ सकते वो उत्थे देंगे अणमित समझा अते 12 तरीक तों जिहड़ा हैगा 12 तरीक तक जिहड़ा मेन जयपुर दिल्ली हाईवे रोड है
वह जरा बंद कर दिता जाऊ। इस तू बगैर होर भी जोड़े रोड ने जोड़े भी दिल्ली आते हैं वो सारे के सारे जोड़े ने लगातार असं जोड़े ने बंद कर। सरसर साहब एक तो जो सवाल ये लगातार किया जा रहा कि किसान जथेबंदियां उन्होंने ही नुकसान होना या किसानों नुकसान होना, प्रोड्यूसर तो कंज्यूमर वाली गल है जी तुहाड़ियां जथेबंदियां भी उस तरीके समझा नहीं पा रही। मेरा सवाल है जिस तरीके हुण तुसीं हाईवे जाम करोगे उस तो बाद तुहाड़ा अगला प्लान विच ये भी शामिल किया जा रहा है जो तुहाडे जथेबंदियां की राय निकल के आ रही है साढ़े कोल पहुँच रही है कि आने वाले समय में दिल्ली की सप्लाई भी असीं कट सकते हैं। सर साहब कितने ऐ तो नहीं जिहड़े लोगों को समझा नहीं पा रहे वो लोगों को आपके खिलाफ कर लो इहो जिहियां गल्लां करके? नहीं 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 वेखो असी लोगों को क्यों नहीं समझा पा रहे, जे लोगों को असी समझाया लोग समझे ने ता ही तो जिहड़ा पूरा आवाम जिहड़ा वो साढ़े नाल अज आया ना। तुसी एक गल वेखो भी किसान मजदूर आड़ती मुनीम दुकानदार ट्रांसपोर्टर तो फिर उस तो अगे चल के व्यापारी वर्ग भी आ गया जिहड़ा अबानिया डांडिया व्डे कारपोरेट घर को छड़ के वह भी साढ़े नाल। फिर तुम सब तो वही गल कि तुम ये वेखो कि जोड़े वकील ने लोअर कोर्ट तो लैके तो सुप्रीम कोर्ट के नामवर वकील जोड़े ने वह सारे सारे साढ़े नाल आ रहे हैं। इस तरह राइटर गायक धार्मिक लोग जिन्हें भी संगठन ने हर तरह के लोग साढ़े नाल आ रहे हैं। क्यों आ रहे हैं जे असी उन्होंने समझाने से कामयाब हुए हाँ सरकार भी तो ही मनी है ना कि असी उन्होंने दसन से कामयाब हुए हैं भी तुहाडे कानून गलत ने तो वह मनिया उन्होंने हुण एक गलते अड़े हुए ने उन्होंने नक का सवाल बना लिया कि जे असी यह मन लिया तो जिहड़ा असी दुनिया को दस रहे हैं कि मोदी जी बहुत ठीक कर रहा वो एक गलते अड़िया होया ना तो उन्होंने अड़ी जी है ये राज हट छड के उन्होंने राज धर्म अपना चाहिए। जिहड़ी साडी गल तुसी करदे वी लोक नाराज होणगे, लोक नाराज बिल्कुल नहीं होंदे ना असी उन्हां दे। तुसी इह दसो जे साडे नाल लोक नाराज होंदे हुण दिल्ली दे विच्चों तुसी वेखो टन्नां दे हिसाब नाल बदामां दीआं गिरियां किसमिस उह आ रही है वरता रहे ने लोगों, इस तरह लोग दुधां दे जिहड़े ने उह टैंकरां दे टैंकर आ रहे ने हर चीज़ इत्थे आ रही आ किस तरह लंगर पानी पक के आ रहा किस तरह के पकवान इतने पक रहे हैं कि ये सारे लोग कितने एवें ने ये बेसमझ ने असी इन्हों कि पैसा दे रहे नहीं तो सारे उन्होंने समझाने कामयाब है और वो समझते हैं उन्होंने इस टाइम तो एको गल है भी आने वाला जोड़ा भविख है ये साढ़े सारे वास्ते बड़ा खतरनाक है भी जे किसान है तो सब कुछ है जे किसान नहीं तो फिर कुछ भी नहीं इस करके असी समझाने कामयाब। सर साहब मैं थोड़ी गतिविधियां देखता रहना तुसी शरारती अंसरां दे खिलाफ बहुत बोलते हो तुसी वो चाहते हो उन्हां खिलाफ एक्शन भी होवे शरारती अंसर जिहड़े तुसी फड़दे हो उस तो बाद तुसी पुलिस थाणियां विच भी जाते हो। मेरा सवाल है कि शरारती अंसरां तुहानूं पता किवें लगता, दूजा सवाल है जे तुहानूं पता लग जाता उस तो बाद पुलिस उन्हां ते कार्रवाई की करती है? पुलिस ने अज तक कोई कार्रवाई नहीं की। जिहड़ी तुसी पता लगन की गल करते हो यार वो 80 साल की उम्र हो गई है सानूं पता नहीं कि आदमी कौन है। रात का 8 का टाइम है वो लड़कियों की जड़ी है वो वीडियो बना रहा और वो लड़कियों की हरकत भी वेख लिया तो जो उन्होंने हरकत वेखिया ये वक्री गल है कि मैं लड़कियों को पुलिस के हवाले नहीं किया क्योंकि मेरी उम्र है और साडा सिद्धांत है सानू गुरु साहबां का जो उपदेश है भी छोटी धी है बराबर की भैन है वड्डी माँ है वो बच्चियां किसी भी कारण बहकावे इतने आ गई तो उन्होंने जे मैं पुलिस को फड़ा दिता तो वो रस्ता गलत वह जड़ा सी मैसेज आना से लड़कियां फड़ाता उन्होंने लड़कियां बचाने वास्ते पुलिस ने की कार्रवाई की है वो मैं सारा कुछ थोड़े सामने बेबाक बोल रहा और सच बोल रहा और मैं तो चैलेंज करदा थोड़े चैनल के राही भारत के गृहमंत्री छोटे मोटे नहीं हरियाणा के डी जी पी दिल्ली के डी जी पी नहीं भारत के गृहमंत्री मेरा चैलेंज है भी जिहड़े बंदे मैं 2 तरीक नूं फड़ाए जिहड़े बंदे मैं उस तो बाद फिर फड़ाए फिर जिहड़े आ जिस तरह शराब वाला केस तुहाडे सामने आया कल रात वाला ये जिहड़े बंदे ने मेरा चैलेंज उन्हों भी जेकर ये दोषी ना होण तो फिर सरकार उन्हां दी आ ना जो मर्जी आ उन्हां दी मेरे खिलाफ़ जो वध तो वध जुर्म बनदे आ उह ला के ते मेरे ते करन परचा ते मैनूं भज्जन जेल ते जे उह इह गल नहीं करदे ते फिर मैं सच्चा न इस करके पुलिस कार्रवाई नहीं करती उन्हों का एको एक मकसद है इस मोर्चे को लंबा कर रहे हैं जान बुझ के कर रहे हैं इतने शरारती अंसर वो को बंद तो किए नहीं उन्होंने होर कि पता लगता इस तरह किसी ना किसी तो करवा के
ਤੇ ਇਸ ਸੰਘਰਸ਼ ਨੂੰ ਉਹ ਫੇਲ ਕਰਨਾ ਚਾਹੁੰਦੇ ਆ ਫਿਰ ਰੌਲਾ ਰੱਪਾ ਪੈ ਜਾਊ ਲਾਠੀ ਚਾਰਜ ਹੋ ਜਾਊ ਗੋਲੀਆਂ ਚੱਲ ਜਾਣਗੀਆਂ ਲੋਕ ਡਰਦੇ ਭਰ ਘਰਾਂ ਨੂੰ ਭੱਜਣਗੇ ਪਰ ਜਿਸ ਤਰ੍ਹਾਂ ਅੱਜ ਤੱਕ ਇਹ ਆਪਣੇ ਹਰ ਮਨੋਰਥ ਵਿੱਚ ਇਹ ਫੇਲ ਹੋਏ ਆ ਸਰਕਾਰ ਫੇਲ ਹੋਈ ਆ ਦਿਨ ਪ੍ਰਤੀ ਦਿਨ ਕਿਸਾਨ ਸੰਘਰਸ਼ ਜਿਹੜਾ ਇਹ ਵੱਧਦਾ ਜਾ ਰਿਹਾ ਇਹ ਹੁਣ ਅੱਜ ਭਾਰਤ ਦਾ ਜਨ ਅੰਦੋਲਨ ਤਾਂ ਛੱਡੋ ਇਹ ਤਾਂ ਪੂਰੇ ਵਿਸ਼ਵ ਦਾ ਜਨ ਅੰਦੋਲਨ ਬਣ ਗਿਆ ਤੁਸੀਂ ਵੇਖ ਰਹੇ ਹੋ ਨਾ ਕਿਸ ਤਰ੍ਹਾਂ ਲੋਕ ਬਾਹਰੋਂ ਆ ਰਹੇ ਨੇ ਕਿਸ ਤਰ੍ਹਾਂ ਲੋਕ ਟੈਲੀਫੋਨ ਕਰ ਰਹੇ ਨੇ ਕਿਸ ਤਰ੍ਹਾਂ ਲੋਕ ਬਾਹਰ ਵਿਦੇਸ਼ਾਂ 'ਚ ਪ੍ਰੋਟੈਸਟ ਕਰ ਰਹੇ ਨੇ ਕਿਸ ਤਰੀਕੇ ਦੇ ਨਾਲ ਜਿਹੜੇ ਵਕੀਲ ਨੇ ਉਹ ਸਾਰੇ ਆ ਗਏ ਸੋ ਇਹ ਬੜਾ ਵੱਡਾ ਜਿਹੜੀ ਗੱਲ ਬਾਹਰਲੀ ਕਰ ਲਈ ਹੈ ਵਿਸ਼ਵ ਦੇ ਵਿੱਚ ਜਿਹੜਾ ਭਾਈਚਾਰਾ ਉਸ ਇੱਥੋਂ ਬਾਰੇ ਨਜ਼ਰ ਰੱਖ ਰਿਹਾ ਪੁੱਛ ਵੀ ਰਿਹਾ ਤੁਹਾਨੂੰ ਵੀ ਫੋਨ ਕਰ ਰਿਹਾ ਸਾਡੇ ਕੋਲ ਵੀ ਬੜੇ ਸੁਨੇਹ ਹੁੰਦੇ ਉਹਨਾਂ ਦੇ ਮੇਰਾ ਸਵਾਲ ਹੈ ਸਿਸਾ ਸਾਹਿਬ ਉਹਨਾਂ ਲੋਕਾਂ ਦਾ ਇੱਕ ਸਵਾਲ ਹੈ ਉਹ ਲੋਕ ਇਹ ਸਵਾਲ ਕਰਦੇ ਆ ਕਿਤੇ ਕਿਸਾਨ ਜਥੇਬੰਦੀਆਂ ਦੇ ਆਗੂ ਦਬਾਅ ਵਿੱਚ ਤਾਂ ਨਹੀਂ ਆ ਜਾਣਗੇ ਉਹ ਜਦੋਂ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਦੇਖਦੇ ਆ ਜੋ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰਦੇ ਆ ਉਹ ਇੱਕ ਸਵਾਲ ਕਰਦੇ ਆ ਕਹਿੰਦੇ ਇਹਨਾਂ ਵਿੱਚ ਕੁਝ ਆਗੂ ਜਿਨ੍ਹਾਂ ਦਾ ਇਤਿਹਾਸ ਹੈ ਜਿਹੜਾ ਇਤਿਹਾਸ ਉਹਨਾਂ ਦਾ ਚੰਗਾ ਨਹੀਂ ਹੈਗਾ ਗਾ ਉਹਨਾਂ ਨੂੰ ਕਿਵੇਂ ਰੋਕਿਆ ਜਾਊਗਾ ਇਹ ਸਵਾਲ ਉਹਨਾਂ ਦਾ ਸਿਰਸਾ ਸਾਹਿਬ ਜੇ ਕਹਿੰਦੇ ਤਾਂ ਮੈਂ ਨਾਮ ਵੀ ਲੈ ਦੇਣਾ ਕਿਹੜੇ ਆਗੂ 'ਤੇ ਉਹ ਸਵਾਲ ਖੜਾ ਕਰਦੇ ਵੈਸੇ ਤੁਹਾਨੂੰ ਪਤਾ ਦੇਖੋ ਮੈਂ ਇੱਕ ਬੇਨਤੀ ਕਰਾਂ ਜੇ ਇਕੱਲਾ ਲੋਹਾ ਤੁਸੀਂ ਪਾਣੀ 'ਚ ਸੁੱਟੋਗੇ ਨਾ ਤਾਂ ਉਹ ਡੁੱਬ ਜਾਏਗਾ ਅਤੇ ਜੇ ਉਹ ਲੋਹਾ ਲੱਕੜ ਦੇ ਨਾਲ ਲੱਗਾ ਹੋਵੇ ਤਾਂ ਉਹ ਲੋਹਾ ਜਿਹੜਾ ਨਾ ਲੋਹਾ ਵੀ ਦਰਿਆ ਸਮੁੰਦਰ ਪਾਰ ਕਰ ਜਾਂਦਾ ਇਸ ਕਰਕੇ ਇਸ ਸੰਘਰਸ਼ ਦੇ ਵਿੱਚ ਇਹਨੂੰ ਚਲਾਉਣ ਵਾਲੇ ਲੋਕ ਮੈਂ ਕਿਸੇ ਬਾਰੇ ਨਹੀਂ ਕਹਾਂਗਾ ਤੁਹਾਨੂੰ ਪਤਾ ਵੀ ਕਿੰਨੇ ਦ੍ਰਿੜ ਇਰਾਦੇ ਵਾਲੇ ਵੀ ਇਹਦੇ ਵਿੱਚ ਹੈਗੇ ਨੇ ਚਲੋ ਮੈਂ ਨਾਮ ਨਹੀਂ ਲੈਂਦਾ ਗਾ ਜਿਹੜਾ ਲੋਹਾ ਗਰਮ ਹੋਇਆ ਉਹਨੂੰ ਸਾਂਭ ਲਓਗੇ ਦੇਖੋ ਸਭ ਕੁਛ ਤੁਹਾਡੇ ਸਾਹਮਣੇ ਆ ਹੁਣ ਤੱਕ ਅਸੀਂ ਜਿਹੜਾ ਉਹ ਚੱਲ ਰਿਹਾ ਜੋ ਤੁਹਾਡੇ ਸਾਹਮਣੇ ਚੱਲ ਰਿਹਾ ਹੁਣ ਤੱਕ ਗੁਰੂ ਨੇ ਕਿਰਪਾ ਕੀਤੀ ਇੱਥੋਂ ਤੱਕ ਲਿਆਂਦਾ ਨਾ ਕਿ ਬੰਦੇ ਦੀ ਹਿੰਮਤ ਹੈਗੀ ਲਿਆਉਣ ਦੀ ਜਿਸ ਤਰ੍ਹਾਂ ਉਹ ਜਿਹੜੀਆਂ ਉਹਨਾਂ ਦੀਆਂ ਅੰਦਰ ਦੀਆਂ ਪਲੈਨਿੰਗਾਂ ਨੇ ਉਹ ਸਾਰੀਆਂ ਬਾਹਰ ਆ ਰਹੀਆਂ ਕਿ ਨਹੀਂ ਆ ਰਹੀਆਂ ਸਪਸ਼ਟ ਕਰਤੀਆਂ ਦੁਨੀਆਂ ਦੇ ਸਾਹਮਣੇ ਹੁਣ ਜੋ ਮੈਂ ਤੁਹਾਡੇ ਸਾਹਮਣੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਚੈਲੇਂਜ ਕਰਤਾ ਵੀ ਜੇ ਤੇਰੇ 'ਚ ਹਿੰਮਤ ਹੈ ਤਾਂ ਤੂੰ ਆ ਅਤੇ ਜਿਹੜੇ ਮੈਂ ਬੰਦੇ ਫੜਾਏ ਨੇ ਜੇ ਉਹ ਗਲਤ ਨਾ ਹੋਣ ਤੇ ਮੇਰੇ ਤੇ ਜੋ ਮਰਜ਼ੀ ਕਰ ਕਾਰਵਾਈ ਕਰ ਕਾਨੂੰਨੀ ਕਾਰਵਾਈ ਕਰ ਤੇ ਮੈਨੂੰ ਜੇਲ੍ਹ 'ਚ ਬੰਦ ਕਰ ਆਪੇ ਪਤਾ ਲੱਗ ਜਾਊ ਤੇ ਜੇ ਨਹੀਂ ਤਾਂ ਇਹ ਤੋਂ ਵੱਡੀ ਹੋਰ ਕੀ ਗੱਲ ਹੁੰਦੀ ਆ ਤੇ ਸੋ ਉਹ ਜਿਹੜੇ ਲੋਕ ਨੇ ਸਾਰੇ ਠੀਕ ਨੇ ਠੀਕ ਰਹਿਣਗੇ ਕੋਈ ਮਾੜੀ ਮੋਟੀ ਕਿਸੇ 'ਚ ਜੇ ਕੋਈ ਮੇਰੇ ਵਰਗੇ ਦੇ ਵਿੱਚ ਕੋਈ ਕਮੀ ਪੇਸ਼ੀ ਵੀ ਆ ਜਾਏ ਤੇ ਉਹ ਤੁਹਾਡੇ ਵਰਗਿਆਂ ਦੇ ਨਾਲ ਲੱਗ ਕੇ ਤੇ ਫਿਰ ਜਿਹੜਾ ਉਹ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਚਲੋ ਗਰਮੀ ਨੂੰ ਸਾਂਭ ਲਓਗੇ ਤੁਸੀਂ ਦੇਖੋ ਇਸ ਟਾਈਮ 'ਤੇ ਜਿਹੜੇ ਬੱਚਿਆਂ ਨੂੰ ਰਾਤ ਤੁਸੀਂ ਵੇਖਦੇ ਹੋ ਨਾ ਫਿਰਦਿਆਂ ਨੂੰ ਸਾਨੂੰ ਹਰ ਤਰ੍ਹਾਂ ਨਾਲ ਜਿਹੜਾ ਅਸੀਂ ਕੋਸ਼ਿਸ਼ ਕਰੋਨਾ ਕਾਲ ਪੁਰਖ ਨੇ ਸਾਡੀ ਕੋਸ਼ਿਸ਼ ਹੈ ਸਾਡੀ ਕੋਸ਼ਿਸ਼ ਜਾਰੀ ਰਹੇਗੀ ਸਾਨੂੰ ਭਰੋਸਾ ਉਸ ਗੁਰੂ 'ਤੇ ਕਿ ਇਹ ਜਿਹੜਾ ਸੰਘਰਸ਼ ਜਿੱਥੇ ਪਹੁੰਚ ਗਿਆ ਨਾ ਇੱਥੋਂ ਹੁਣ ਪ੍ਰਾਪਤੀ ਕਰਕੇ ਧੌਣਾ ਉੱਚੀਆਂ ਕਰਕੇ ਜਾਵਾਂਗੇ ਉਤਰਨ ਬਹੁਤ ਧੰਨਵਾਦ ਇਹ ਮਿਸਟਰ ਸਿਰਸਾ ਸੀਗੇ ਜਿਨ੍ਹਾਂ ਦੇ ਕੋਲ ਅਸੀਂ ਸਾਰੇ ਸਵਾਲ ਲੈਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਕਿਹਾ ਕਿ ਮੇਰੀ ਉਮਰ ਹੈ ਜਿਹੜੀ ਮੇਰੀ ਉਮਰ ਮੈਨੂੰ ਤਜਰਬਾ ਦਿੰਦੀ ਹੈ ਅਤੇ ਉਸ ਤਜਰਬੇ ਦੇ ਆਧਾਰ 'ਤੇ ਮੈਂ ਦੱਸ ਸਕਦਾ ਕਿ ਏਕਤਾ ਰਹੂਗੀ ਅਤੇ ਇੱਥੇ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ ਅੰਦੋਲਨ ਕਹਿੰਦੇ ਅੰਜਾਮ ਤੱਕ ਲੈ ਕੇ ਜਾਣਾ ਖੇਤੀ ਕਾਨੂੰਨ ਰੱਦ ਹੋਣਗੇ ਉਸ ਤੋਂ ਬਾਅਦ ਇੱਥੋਂ ਜਾਵਾਂਗੇ ਪਰ ਜਿਹੜਾ ਇੱਥੇ ਸਾਰਾ ਇੰਤਜ਼ਾਮ ਹੈ ਸਾਰਾ ਬੰਦੋਬਸਤ ਹੈ ਉਸ ਨੂੰ ਵੇਖ ਕੇ ਸਰਕਾਰਾਂ ਦੇ ਨਾਲ ਉਹ ਲੋਕ ਵੀ ਹੈਰਾਨ ਹੈ ਜਿਹੜੇ ਇਹ ਸਵਾਲ ਖੜੇ ਕਰਦੇ ਸੀ ਕਿ ਇਹ ਜਵਾਨੀ ਹੈ ਜਿਹੜੀ ਉਹ ਪਤਾ ਨਹੀਂ ਕਿਹੜੇ ਰਾਹ ਪੈ ਰਹੀ ਹੈ ਅਤੇ ਉਸ ਜਵਾਨੀ ਨੇ ਵੀ ਦੱਸ ਦਿੱਤਾ ਜਿਹੜੇ ਰਾਹ ਸਾਨੂੰ ਚੱਲਣਾ ਚਾਹੀਦਾ ਅਣਖ ਦੇ ਰਾਹ ਉਸ ਅਣਖ ਦੇ ਰਾਹ ਅਸੀਂ ਖੜੇ ਹਾਂ ਕੁਝ ਹੋਰ ਆਗੂ ਨਾਲ ਵੀ ਇਸ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲਗਾਤਾਰ ਅਸੀਂ ਕਿਸਾਨ ਆਗੂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਵਕਤ ਸਾਡੇ ਨਾਲ ਡਾਕਟਰ ਸਤਨਾਮ ਸਿੰਘ ਅਜਨਾਲਾ ਜਿਹੜੇ ਖੁਦ MSC ਐਗਰੀਕਲਚਰ ਨੇ ਅਤੇ ਇਸ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵਜੋਂ ਵੀ ਸ਼ਾਮਿਲ ਹੋਏ ਜਮਹੂਰੀ ਕਿਸਾਨ ਸਭਾ ਪੰਜਾਬ ਉਹਦੇ ਪ੍ਰਧਾਨ ਹੈ ਡਾਕਟਰ ਸਤਨਾਮ ਸਿੰਘ ਅਜਨਾਲਾ ਮੈਂ ਤੁਹਾਡੇ ਤੋਂ ਇਹ ਸਵਾਲ ਨਹੀਂ ਕਰੂੰਗਾ ਬੈਠਕ ਵਿੱਚ ਕੀ ਹੋਇਆ ਮੈਂ ਤੁਹਾਡੇ ਤੋਂ ਇਹ ਸਵਾਲ ਕਰੂੰਗਾ ਕਿ ਖੇਤੀ ਕਾਨੂੰਨ ਰੱਦ ਹੋ ਵੀ ਜਾਣਗੇ ਤਾਂ ਕਿਸਾਨੀ ਸੰਕਟ 'ਚੋਂ ਕਿਵੇਂ ਬਾਹਰ ਆਜੂਗੀ ਵੇਖੋ ਇਹ ਸੰਕਟ 'ਚੋਂ ਕੱਢਣ ਦੇ ਅਤੇ ਬਹੁਤ ਸਾਰੇ ਹੋਰ ਵੀ ਲੋੜ ਆ ਪਰ ਇਹ ਬੇਸਿਕ ਆ ਸਭ ਤੋਂ ਜਿਹੜਾ ਬੇਸਿਕ ਕਿਸਾਨੀ ਨੂੰ ਸੰਕਟ 'ਚੋਂ ਕੱਢਣ ਦਾ ਇਹ ਆ ਵੀ ਜਿਹੜਾ ਪ੍ਰੈਜੈਂਟ ਮਾਰਕੀਟਿੰਗ ਸਿਸਟਮ ਹੈ ਜਿਹੜਾ ਓਲਡ ਸਿਸਟਮ ਹੈ 1961 ਦਾ ਵਾ 1965 ਦਾ ਵਾ ਇਹ ਟਾਈਮ ਟੂ ਟਾਈਮ ਰਿਵਾਈਜ਼ ਹੋਏ ਆ ਇਹ ਅਸਲ 'ਚ ਉਹਨੂੰ ਜਿਹੜਾ ਤੋੜਨਾ ਨਾ ਪ੍ਰੈਜੈਂਟ ਮਾਰਕੀਟਿੰਗ ਸਿਸਟਮ ਨੂੰ ਇਹ ਬਹੁਤ ਕਿਸਾਨਾਂ ਲਈ ਘਾਤਕ ਹੈ ਬਹੁਤ ਜ਼ਿਆਦਾ ਕਿਸਾਨਾਂ ਲਈ ਨਹੀਂ ਘਾਤਕ ਇਹ ਜਿਹੜੇ ਆਲ ਕੰਜ਼ੂਮਰ ਨੇ ਪੈਟੀ ਜੋ ਲੋਕ ਹੈ ਰਿਕਸ਼ਾ ਚਾਲਕ ਹੈ ਦੂਜਾ ਵਾ ਸਭੀ ਲੋਕੋਂ ਕੋਈ ਪ੍ਰਭਾਵਿਤ ਕਰਦਾ ਹੈ ਜੋ ਇਹ ਕਾਨੂੰਨ ਹੈ ਜਿਹੜਾ ਫਸਟ ਹੈ ਨਾ ਅਸੈਂਸ਼ੀਅਲ ਕਮੋਡਿਟੀ ਐਕਟ 1955 ਹੈ ਇਹ ਹਮਾਰੇ ਬਜ਼ੁਰਗ 18 ਹਾਂ ਸਾਡੇ ਬਜ਼ੁਰਗ 18 ਸਾਲ ਜੇਲ੍ਹ 'ਚ ਰਹੇ ਉਹਨਾਂ ਨੇ ਬਣਾਇਆ ਸਾਨੂੰ ਉਹ ਦੱਸਦੇ ਰਹੇ ਹੁਣ ਤਾਂ ਡੈਥ ਹੋ ਗਈ ਉਹਨਾਂ ਕੀ
ਹੁਣ ਕਹਿੰਦੇ ਵੀ ਇੰਨੀ ਕਾਲਾ ਬਜ਼ਾਰੀ ਸੀ, ਇੰਨੀ ਚੋਰ ਬਜ਼ਾਰੀ ਸੀ ਜਦੋਂ ਇਹ ਬਣਾਏ ਆ, ਉਹਦੇ ਬਾਅਦ ਇਹ ਰੁਕ ਗਈ। ਇਹ ਨਹੀਂ ਵੀ ਪੂਰੀ ਰੁਕ ਗਈ, ਇਹਦੇ ਵਿੱਚ ਵੀ ਚੋਰ ਮੋਰੀਆਂ ਹੈਗੀਆਂ ਸੀ, ਪਰ ਇਹਨਾਂ ਨੇ ਮੋਦੀ ਗੌਰਮੈਂਟ ਨੇ ਬਿਲਕੁਲ ਹੀ ਤੋੜ ਦਿੱਤੀ। ਇਹਦੇ ਨਾਲ ਹਰ ਚੀਜ਼ ਦੇ ਭਾਅ ਵਧਣਗੇ। ਦੱਸੋ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਹਰ ਚੀਜ਼ ਦੇ ਭਾਅ ਵਧਣਗੇ, ਮੈਂ ਸਵਾਲ ਕਰ ਦਿੰਦਾ, ਪ੍ਰੋਡਿਊਸਰ ਅਤੇ ਕੰਜ਼ਿਊਮਰ ਦੇ ਵਿਚਾਲੇ ਜਿਹੜਾ ਰਿਸ਼ਤਾ ਹੋਣਾ ਚਾਹੀਦਾ, ਉਹ ਪ੍ਰੋਡਿਊਸਰ ਰੌਲਾ ਪਾ ਰਿਹਾ, ਪ੍ਰੋਡਿਊਸਰ ਸੰਘਰਸ਼ ਕਰ ਰਿਹਾ, ਕੰਜ਼ਿਊਮਰ ਉਸ ਤਾਦ ਵਿੱਚ ਜਾਂ ਉਸ ਵੱਡੀ ਗਿਣਤੀ ਵਿੱਚ ਸ਼ਾਮਿਲ ਕਿਉਂ ਨਹੀਂ ਹੋ ਪਾ ਰਿਹਾ? ਨਹੀਂ, ਇਹਦੇ 'ਚ ਵੇਖੋ ਜਿਹੜੇ ਖੇਤ ਮਜ਼ਦੂਰ ਉਹ ਤਾਂ ਬਹੁਤ ਵੱਡੀ ਗਿਣਤੀ 'ਚ ਆ ਰਿਹਾ, ਜਿਹੜਾ ਕੰਜ਼ਿਊਮਰ ਆ ਉਹਨੂੰ ਅਜੇ ਅਸੀਂ ਹੋਰ ਦੱਸਾਂਗੇ, ਆ ਵੀ ਰਹੇ ਆ। ਅਸਲ 'ਚ ਕੰਜ਼ਿਊਮਰ ਸ਼ਾਇਦ ਸਮਝਦਾ ਵੀ ਜੇ ਫਸਲਾਂ ਦੇ ਭਾਅ ਵੱਧ ਗਏ ਸ਼ਾਇਦ ਮੇਰੀਆਂ ਚੀਜ਼ਾਂ ਦੇ ਭਾਅ ਵੱਧ ਜਾਣ, ਇਹ ਵੈਸੇ ਉਹਦੀ ਮਿਸਕਨਸੈਪਸ਼ਨ ਹੈ। ਇਹਦਾ ਐਗਜ਼ਾਮਪਲੀਫਾਈ ਕਰਦੇ ਵੀ ਨਾਸਿਕ ਦੇ ਵਿੱਚ ਸਭ ਤੋਂ ਜ਼ਿਆਦਾ ਅਨੀਅਨ ਦਾ ਜਿਹੜੀ ਵਰਲਡ ਮਾਰਕੀਟ ਹੈ, ਵਰਲਡ ਮਾਰਕੀਟ ਉਹ ਨਾਸਿਕ ਦੇ ਵਿੱਚ ਕਦੀ ਵੀ 4 ਰੁਪੀਜ਼ ਪਰ ਕੇ ਜੀ ਤੋਂ ਭਾਅ ਨਹੀਂ ਵਧਿਆ, ਨੈਵਰ ਨੈਵਰ। ਕਿਤੇ ਨਾਲ ਕਰ ਰਹਾ, ਜੇ ਤੁਸੀਂ ਨਾਸਿਕ ਵਿੱਚ ਕਹਿੰਦੇ ਹੋ ਕਿ ਭਾਅ ਜਿਹੜਾ ਪਿਆਜ਼ ਦਾ ਮਿਲਦਾ, ਸੇਬ ਦਾ ਭਾਅ ਜਿਹੜਾ ਕਿੰਨਾ ਹੋਣਾ ਚਾਹੀਦਾ, ਹਿਮਾਚਲ 'ਚ ਕਿੰਨੇ ਦਾ ਮਿਲਣਾ ਚਾਹੀਦਾ ਜਾਂ ਕਸ਼ਮੀਰ 'ਚ ਕਿੰਨੇ ਦਾ ਮਿਲਣਾ ਚਾਹੀਦਾ? ਉਹਨਾਂ ਦੀ ਜਿਹੜੀ ਕੋਸਟ ਹੈ ਨਾ ਕਲਟੀਵੇਸ਼ਨ ਦੀ ਆ, ਉੱਧਰ ਜੇ ਐਂਡ ਕੇ ਦੀ ਅਤੇ ਹਿਮਾਚਲ ਦਾ ਥੋੜ੍ਹਾ ਆਪਸ਼ਨ ਫਰਦਰ, ਓਵਰਆਲ ਜੇ ਲਾ ਲਈਏ ਉਹਨਾਂ ਨੂੰ ਇੱਕ 25-30 ਰੁਪੀ ਜਿਹੜਾ ਇਹ ਉਹਨਾਂ ਨੂੰ ਜਿਹੜਾ ਇਹ ਮਿਨੀਮਮ ਸਪੋਰਟ ਪ੍ਰਾਈਸ ਮਿਲਣਾ ਚਾਹੀਦਾ, ਜਿਹੜਾ ਨਹੀਂ ਮਿਲ ਰਿਹਾ। ਹਾਂਜੀ, ਉਹ ਇੱਥੇ ਮਿਲ ਜਾਂਦਾ 30-35 ਰੁਪਏ ਨੂੰ। ਸੋ ਇਸ ਕਰਕੇ ਸੇਬ ਵਾਲੇ ਵੀ, ਅਨੀਅਨ ਵਾਲੇ ਵੀ, ਪਟੈਟੋ ਵਾਲੇ, ਸਾਡਾ ਪੰਜਾਬ ਬੜੀ ਮੋਹਰ ਮਾਲ ਖਾਂਦਾ, ਅਸੀਂ ਬੜੇ ਗਰੋਵਰ ਨੇ, ਸਾਡਾ ਪੰਜਾਬ ਬੜਾ ਕਾਫੀ ਮੇਨ ਸਟੇਟ। ਹਾਂਜੀ ਅੱਛਾ, ਇਸ ਕਰਕੇ ਕੰਜ਼ਿਊਮਰ ਅਤੇ ਫਾਰਮਰ ਦਾ ਰਿਸ਼ਤਾ ਬਣਾ ਰਹੇ, ਇਹ ਆਪਣਾ ਟਿਪੀਕਲ ਕੁਐਸਚਨ ਹੈ। ਉਹਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਕਿ ਫਾਰਮਰ ਨੂੰ ਪੂਰੇ ਦਾਮ ਦਿਓ, ਜੋ C2 ਫਾਰਮੂਲਾ ਨਾ ਉਹਦਾ ਸੀ ਮੈਨੇ ਕਿਊਮੂਲੇਟਿਵ ਹੈ ਵੀ ਸਾਰੇ ਉਹਦੇ ਫੈਮਿਲੀ ਦੇ ਖਰਚੇ ਪਾ ਕੇ ਕਰੋ, ਉਹ ਦਿਓ ਤੁਸੀਂ। ਪਰ ਉਹਦੇ ਬਾਅਦ ਜਿਹੜਾ ਕੰਜ਼ਿਊਮਰ ਆ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਨੂੰ ਸਟਰੈਂਥਨ ਕਰੋ। ਪਬਲਿਕ ਡਿਸਟ੍ਰੀਬਿਊਸ਼ਨ ਕਿਤਨਾ ਸਟਰੈਂਥਨ ਹੋਊਗਾ ਵੀ ਜੇ ਗੌਰਮੈਂਟ ਹੀ ਖਰੀਦ ਕਰੇ, ਗੌਰਮੈਂਟ ਹੀ ਸਟੋਰ ਕਰੇ, ਗੌਰਮੈਂਟ ਹੀ ਜਿਹੜਾ ਕੰਜ਼ਿਊਮਰ ਨੂੰ ਦੇਵੇ ਉਹ ਆਪਣਾ ਥਰੋ ਅਵੇ ਪ੍ਰਾਈਸ ਉਹਨੂੰ ਸਬਸਿਡਾਈਜ਼ ਕਰਨਾ ਲੱਗਦਾ ਕਿ PDS ਨੂੰ ਇਹ ਖਰਾਬ ਕਰਨਾ ਚਾਹੁੰਦੇ ਆ ਅਤੇ ਰਾਈਟ ਟੂ ਫੂਡ ਆ ਜਿਹੜਾ ਇਹ ਰਾਈਟ ਟੂ ਫੂਡ ਤਾਂ ਬਣਾਇਆ ਪ੍ਰੀਵੀਅਸ ਗਵਰਨਮੈਂਟ ਦਾ, ਇਹ ਰਾਈਟ ਟੂ ਫੂਡ ਦਾ ਐਵੇਂ ਕਾਗਜ਼ਾਂ 'ਚ ਰਹੂਗਾ, ਉਹਦਾ ਮਹਿਨਾ ਕੋਈ ਨਹੀਂ ਰਹਿਣਾ, ਜਦੋਂ ਇਹਨਾਂ ਸਟੋਰ ਹੀ ਨਹੀਂ ਕਰਨਾ, ਪਬਲਿਕ ਨੂੰ ਦੇਣਾ ਹੀ ਨਹੀਂ, ਵੈਸੇ ਐਵੇਂ ਮਾੜਾ ਮੋਟਾ ਰੱਖਣਗੇ ਜਿਤਨਾ ਹੋਣਾ 1 ਰੁਪਈਏ ਕੋਲੋਂ, ਜਾਂ ਐਵੇਂ ਮਿਲਦਾ ਨਹੀਂ ਸਾਡੇ ਪੰਜਾਬ 'ਚ, ਮਿਲਦਾ ਹੀ ਕਿਸੇ ਨੂੰ। ਸੋ ਇਸ ਕਰਕੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਨੂੰ ਸਟਰੈਂਥਨ ਕਰੋ। ਕਿਵੇਂ ਕਰੋ? ਫਾਰ ਐਗਜ਼ਾਮਪਲ ਮੇਜ ਹੈ, ਫਾਰਮਰ ਕਹਿੰਦਾ 1865 ਰੁਪਈਏ ਉਹਦਾ ਮਿਨੀਮਮ ਸਪੋਰਟ ਪ੍ਰਾਈਸ, ਮਿਲਿਆ ਕਿਸੇ ਨੂੰ ਨਹੀਂ 1200-800, ਸਾਡੇ ਰਹੀਏ 600 ਨੂੰ ਵੀ ਵਿਕੀ ਆ। ਠੀਕ ਹੈ, ਮੈਂ ਥੋੜ੍ਹਾ ਮੈਨੂੰ ਜੋੜ ਲੈਣ ਦਿਓ, ਜਿਹੜੇ ਅਸੀਂ ਪੌਪਕੋਰਨ ਖਾਂਦੇ ਹਾਂ ਸਾਨੂੰ ਸਿਨੇਮਾ ਹਾਲ ਦੇ ਮਾਲ ਦੇ ਵਿੱਚ, ਮੈਂ ਇੱਧਰ ਆ ਰਿਹਾ ਵੀ ਜਿਹੜੀ ਮੇਜ ਆ ਇਹਦੇ ਤੋਂ 80 ਪ੍ਰੋਡਕਟ ਬਣਦੇ ਆ, ਨੋਟ 1, 2, 3, 4, 5, 6, 7, 8, 9, 80 ਮੇਂ ਜੋ ਮੇਜਰ ਹੈ ਉਹ ਗਲੂਕੋਸ, ਸਾਰਾ ਗਲੂਕੋਸ ਜਿਹੜਾ ਆਲ ਓਵਰ ਇੰਡੀਆ ਮੇਜ ਪ੍ਰੋਡਿਊਸ ਕਰਦਾ, ਸਾਰਾ ਜਿਹੜਾ ਤੇਲ ਹੈ ਮੇਜ ਦਾ ਤੇਲ ਨਿਕਲਦਾ, ਉਹਦੀ ਫੀਡ ਬਣਦੀ ਆ, ਉਹਦੇ ਬੜੇ ਪ੍ਰੋਡਕਟ ਬਣਦੇ ਆ। ਅਸੀਂ ਕਹਿੰਦੇ ਵੀ ਐਗਰੋ ਇੰਡਸਟਰੀ ਲਾ ਕੇ ਉਹ ਪ੍ਰੋਡਕਟ ਬਣਾ ਕੇ ਉਹਦੇ ਵਿੱਚੋਂ ਜਿਹੜਾ ਪੈਸਾ ਵਾ ਉਹ PDS 'ਚ ਇਨਵੈਸਟ ਕਰੋ। ਹਾਂ, ਨਾਲ ਦੀ ਨਾਲ ਅਸੀਂ ਕਹਿੰਦੇ ਹਾਂ ਵੀ ਗੌਰਮੈਂਟ ਜਿਹੜੀ ਤਦੇ ਇਹਨਾਂ ਕਾਨੂੰਨਾਂ ਨੂੰ ਤੋੜ ਰਹੀ ਹੈ, ਬੜਾ ਟਿਪੀਕਲ ਕੁਐਸਚਨ ਆ, ਉਹ ਆਉਂਦੀ ਆ ਵੀ ਅਸੀਂ 1,00,000 ਕਰੋੜ ਰੁਪਈਆ ਹਰ ਸਾਲ ਜਿਹੜਾ ਪਰਚੇਜ ਤੇ ਲਾਉਂਦੇ ਹਾਂ। ਮੈਂ ਤੁਹਾਡੇ ਰਾਹੀਂ ਗੌਰਮੈਂਟ ਕੋਲ ਪੁੱਛਣਾ ਚਾਹੁੰਦਾ ਵੀ 1,00,000 ਕਰੋੜ ਦੇ ਓਇਲ ਸੀਡ ਅਤੇ ਪਲਸਿਸ ਬਾਹਰੋਂ ਮੰਗਵਾਉਂਦੇ, 1,00,000 ਕਰੋੜ ਦੇ, ਨਾਲੇ ਸਾਡੀ ਜਿਹੜੀ ਆ ਉਹ ਐਕਸਚੇਂਜ ਬਚੇਗੀ, ਨਾਲੇ ਸਾਡਾ ਪਾਣੀ ਬਚੂਗਾ, ਜੇ ਲੋਕਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਮੇਜ ਦਾ ਮਿਲੇ, ਪਲਸਿਸ ਦਾ ਮਿਲੇ, ਓਇਲ ਸੀਡ ਦਾ ਮਿਲੇ, ਲੋਕ ਕੰਟਰੀ ਸਾਡਾ ਨੰਬਰ 1 ਵਾਲਾ। ਠੀਕ ਹੈ, ਇੱਕ ਆਖਰੀ ਸਵਾਲ, ਤੁਸੀਂ MSP ਦੇ ਨਾਲ MRP ਦੀ ਵੀ ਲੜਾਈ ਲੜਦੇ ਪਏ ਹੋ ਕਿ ਨਹੀਂ? MRP ਕੰਜ਼ਿਊਮਰ ਨੂੰ ਮਿਲਦਾ ਪਿਆ, ਸਵਾਲ ਤਾਂ ਹੁੰਦਾ ਉਹ ਤੁਹਾਡੇ ਨਾਲ ਤਾਂ ਹੀ ਆਊਗਾ ਨਾ। ਅਸੀਂ ਲੜਦੇ ਹਾਂ ਵੀ ਜੇ ਸਾਨੂੰ ਤੁਸੀਂ 5 ਰੁਪਈਏ ਦਿੰਦੇ, ਜੇ 6 ਰੁਪਈਏ ਦਿੰਦੇ, ਜੇ ਕੰਜ਼ਿਊਮਰ ਨੂੰ ਤੁਸੀਂ ਸਾਰਾ ਸਾਲ 12 ਰੁਪਈਏ ਦਿਓ, ਇਹ ਅਸੀਂ ਅਜੇ ਉਹਨੂੰ ਸਮਝਾ ਕਰ ਰਹੇ ਹਾਂ, ਕਿਤੇ ਕਿਤੇ ਸਮਝ ਰਿਹਾ, ਸਾਡੇ ਨਾਲ ਨਾਰੇ ਨੂਰੇ ਲਾਉਂਦੇ ਆ,
ਪਰ ਉਹ ਸ਼ਾਮਿਲ ਹੋਣਗੇ ਜਿਉਂ ਜਿਉਂ ਅਸੀਂ ਉਹਨਾਂ ਨੂੰ ਦੱਸਾਂਗੇ। ਬਹੁਤ ਧੰਨਵਾਦ ਜਨਾਲਾ ਸਾਹਿਬ, ਮੈਂ ਤੁਹਾਨੂੰ ਹੋਰ ਵੀ ਗੱਲਾਂ ਕਰਨੀਆਂ ਸੀਗੀਆਂ ਪਰ ਹੁਣ ਵਕਤ ਇੰਨਾ ਹੀ ਇਜਾਜ਼ਤ ਦੇ ਰਿਹਾ। ਕੋਈ ਹੋਰ ਕਿਸਾਨ ਆਗੂ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਕਿਸਾਨ ਜਥੇਬੰਦੀਆਂ ਨੁਮਾਇੰਦਿਆਂ ਤੋਂ ਸਮਝਿਆ ਜਾਵੇ ਇਹ ਕਿਹੜੇ ਇਹਨਾਂ ਦੇ ਮੁੱਦੇ ਆ ਅਤੇ ਜਿਹੜੀਆਂ ਸਰਕਾਰਾਂ ਇਹਨਾਂ ਨੂੰ ਸੁਣ ਨਹੀਂ ਪਾ ਰਹੀਆਂ ਜਾਂ ਸਰਕਾਰਾਂ ਸਮਝ ਨਹੀਂ ਪਾ ਰਹੀਆਂ। ਪਹਿਲਾਂ ਸਰਕਾਰਾਂ ਕਹਿੰਦੀਆਂ ਸੀ ਇਹਨਾਂ ਨੂੰ ਸਮਝਾਵਾਂਗੇ, ਹੁਣ ਇਹ ਸਰਕਾਰ ਨੂੰ ਸਮਝਾ ਰਹੇ ਆ, ਸਥਿਤੀ ਇੱਥੇ ਤੱਕ ਪਹੁੰਚੀ ਹੋਈ ਆ। ਹੋਰ ਕਿਸਾਨ ਜਥੇਬੰਦੀ ਨੁਮਾਇੰਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਰੂਰ। ਅਸੀਂ ਲਗਾਤਾਰ ਕਿਸਾਨ ਆਗੂ ਨਾਲ ਗੱਲਬਾਤ ਕਰ ਰਹੇ ਹਾਂ ਅਤੇ ਸਾਡੇ ਨਾਲ ਸ਼ਿਵ ਕੁਮਾਰ ਕੱਕਾ ਜਿਹੜੇ ਕਿ ਕਿਸਾਨ ਜਥੇਬੰਦੀਆਂ ਦੇ ਵੱਡੇ ਨੁਮਾਇੰਦੇ ਤੌਰ 'ਤੇ ਜਾਣੇ ਜਾਂਦੇ, ਉਹ ਸਾਡੇ ਨਾਲ ਮੌਜੂਦ ਹੈਗੇ ਆ। ਕੱਕਾ ਜੀ, ਮੈਨੂੰ ਲੱਗਦਾ ਆਪਸੇ ਮੁਝੇ ਹਿੰਦੀ ਮੇਂ ਬਾਤ ਕਰਨੀ ਪੜੇਗੀ। ਕੱਕਾ ਜੀ, ਜੋ ਅੱਜ ਬੈਠਕ ਮੇਂ ਹੁਆ, ਮੈਂ ਉਸਕੇ ਬਾਰੇ ਮੈਂ ਸਵਾਲ ਨਹੀਂ ਕਰ ਰਹਾ, ਮੈਂ ਸਵਾਲ ਇਹ ਕਰ ਰਹਾ ਹੂੰ ਜਿਸ ਤਰੀਕੇ ਸੇ ਕੇਂਦਰ ਸਰਕਾਰ ਆਪ ਲੋਗੋ ਸੇ ਪੇਸ਼ ਆ ਰਹੀ ਹੈ, ਉਸ 'ਤੇ ਆਪਕਾ ਪ੍ਰਤੀਕਰਮ ਕਿਆ? ਕੇਂਦਰ ਸਰਕਾਰ ਹਮਾਰੇ ਇਸ ਪੂਰੇ ਅੰਦੋਲਨ ਮੇਂ ਸੰਜੀਦਾ ਨਜ਼ਰ ਨਹੀਂ ਆ ਰਹੀ ਹੈ। उसको ये लग रहा है, ऐसा हम महसूस करते हैं कि अगर वो अध्यादेश वापस लेगी तो उसकी बहुत किरकिरी होगी, इसलिए इसको इशू बनाए हुए हैं। पर आज किसान सारे संगठनों ने एक मत से कहा, हम मैंने खुद कहा कि हाथ ऊपर करिए कौन कौन लोग हैं, तो 100% लोगों ने कहा कि अध्यादेश जारी के कैंसिल करने के पक्ष में सबके सब लोग हैं। तो सरकार कड़कती ठंड है, कोरोना की बीमारी है, किसान को 13 दिन हो गया है, इसके बाद भी सरकार उतनी संजीदा नजर नहीं आ रही है। एक जो चर्चा चल रही है, मैं उसके बारे में आपसे सवाल जरूर लेना चाहूँगा। एक चर्चा ये चल रही है कि जितना आंदोलन लंबा होता जाएगा, खिंचता चला जाएगा, कोई ना कोई जथेबंदी का नुमाइंदा या कोई ना कोई जथेबंदी सरकार से मिलकर इस आंदोलन को तारपीटो कर देगी, इस आंदोलन को तोड़ देगी, आपका क्या कहना? एक जथेबंदी से आंदोलन टूटने वाला नहीं है, बाकी संगठनों को लिया गया है इसमें, मगर जो ताकतवर संगठन है कुछ ताकतवर संगठन जो हमसे बाहर रहे, उन्होंने भी आके कहा कि हम बगैर शर्त के आपके इसमें आंदोलन में जा रहे हैं, और अगर वो बाहर जाते भी हैं तो कोई अंतर नहीं पड़ने वाला, आंदोलन जारी रहेगा। अच्छा, उनको आप बाहर भी कर सकते हैं अगर कोई ऐसी हरकत करेगा? कोई करेगा तो बाहर भी करेंगे, अनुशासन भंग करेगा तो उसको उसका दंड मिलेगा। जो बाहर से इतना समर्थन मिल रहा है इस आंदोलन को, उसके बारे में आपका प्रतिक्रम क्या है? वैसे मैंने सुना आपका प्रतिक्रम। देखिए, ये जन आंदोलन बन गया है, अब ये किसान आंदोलन रह गया है, और वैसे भी किसानों के प्रति देश की भावना बहुत अच्छी है कि हमारे अन्नदाता हैं और इनकी मांग जायज है, और सरकार इनकी बातों को नहीं सुन रही है। तो आज़ादी के बाद 73 सालों में इस प्रकार का आंदोलन पहली बार आया है, बाकी आंदोलन होते रहे जिसकी जनता अभ्यस्त है। आज परेशानियां हैं दिल्ली के लोगों को, तमाम लोगों को, उसके बाद ही वो कह रहे हैं कि नहीं, अन्नदाता का आंदोलन जायज नहीं। बाहर से समर्थन मिल रहा है, विदेशों से, मैं उसकी बात कर रहा हूँ। विदेशों से समर्थन मिल रहा है तो उसका उनको हमने धन्यवाद देते हैं, परंतु ये हमारा अंदरूनी मामला है, घर का मामला है, सरकार भी हमारी है। अंदरूनी मामलों में हम बाहर का हस्तक्षेप बर्दाश्त नहीं करेंगे, वो हमको केवल हमारी चिंता कर रहे हैं, यहाँ तक तो ठीक है, घर का झगड़ा बाहर के लोग आके उसको सुलझाने का प्रयास करें, ये ठीक नहीं है। नहीं, बाहर के लोग कैसे हुए? क्योंकि बाहर से वो समर्थन दे रहे हैं, वो यहाँ के लोग हैं, पंजाब से या किसी भी दूसरे प्रदेश से बाहर गए हैं। उनका स्वागत है। मैं कनाडा के राष्ट्रपति के बारे में बात कर रहा हूँ, तो वो बाहर के हैं, ऑस्ट्रेलिया वाले बाहर के हैं, लंदन में, US में बात हुई, वो बाहर के हैं। उन गवर्नमेंट का कह रहा हूँ, पर जो यहीं के लोग हैं और बाहर काम कर रहे हैं, नौकरी कर रहे हैं, व्यवसाय कर रहे हैं, वो तो स्वागत है, उनको अधिकार भी है। तो कि बाहर की पॉलिटिक्स में या कनाडा में यहाँ के बहुत लोग हैं, बाहर US में बाहर के बहुत लोग हैं, या यहाँ के लोग बाहर, वो एज ए इंडियन कहते कुछ बात कहते हैं तो वो ठीक है, स्वागत योग्य है, मगर वहाँ की गवर्नमेंट हस्तक्षेप करने लगे वो ठीक नहीं है। वो तो ऐसे लग रहा है जैसे आप पे पहले ये कहा जा रहा था कि आप संघ की लाइन को टो करते हैं, उसका आपने जवाब दिया कि मैं तो शिवराज के साथ भी वहाँ पे आंदोलन चलाया, सब कुछ किया। तो जब ये आप लाइन बोलते हैं तो ऐसा लगता है कि आप फिर उसी लाइन पर जा रहे हैं, आपका इसके बारे में क्या कहना? नहीं नहीं, वो कोई लाइन नहीं है, हमारी लाइन बहुत क्लियर है, भारत की अखंडता एकता हमारे लिए सर्वोपरि होगी, राष्ट्र हमारे लिए सर्वोपरि होगा, ये हम बार बार कह रहे हैं। संघ की लाइन का जहाँ तक सवाल है कि मेरे पे गोलियाँ चली, मुझे 5-5 बार, मेरे 6 लोग शहीद हुए, वो मेरे लोग कैसे हो सकते हैं? तो मैंने बहुत क्लियर इसके बारे में कहा है, और कई बार कहा है, आगे भी मेरा स्टैंड रहेगा कि हम बाहर हमारे जो लोग दे रहे हैं समर्थन, उनका बहुत बहुत स्वागत है,
मगर कोई देश एज ए राष्ट्रपति प्राइम मिनिस्टर या उनकी पार्लियामेंट हस्तक्षेप करे तो वो ठीक नहीं। जब यहाँ से पाकिस्तान के खिलाफ बोला जाता तब उसको आप कैसे देखते हैं, तब ये दखलंदाजी नहीं लगती आपको? देखिए पाकिस्तान हमारा शत्रु राष्ट्र है और पाकिस्तान के खिलाफ बोलना वो हमारे यहाँ आतंकवादी गतिविधियां बढ़ाता है, ये प्रमाण हो चुका है। उसके खिलाफ बोलना हमारा नैतिक दायित्व भी है। जो बाहर आपको इस वक्त लोग सुन रहे हैं, प्रवासी भाईचारा बाहर बैठा है, चाहे वो गुजरात से है, चाहे वो पंजाब से है, चाहे वो हरियाणा से है, हो सकता है उत्तर प्रदेश से कम लोग हैं, मध्य प्रदेश से कम लोग होंगे जहाँ से आप आते हैं, महाराष्ट्र से कम लोग होंगे, लेकिन गुजरात पंजाब का बहुत, हरियाणा का बहुत बड़ा भाईचारा वहाँ पर है, उन लोगों को आप क्या कहना चाहेंगे? निकलो खेत खलिहानों से और जंग करो बेईमानों से। आज आवश्यकता है मजदूर की, किसान की, कि दिल्ली की ओर कूच करें और इस आंदोलन में सक्रिय सहयोग प्रदान करें। बहुत धन्यवाद कक्का जी, बहुत धन्यवाद जी आपका। थैंक यू सो मच। ये सन कक्का जी जिन्होंने असं गलबात करने की कोशिश की है, जिन्हों तो ही सवाल भी लेते हैं, ये कह रहे हैं कि बाहरों सानू समर्थन मिलता उन्हें तो कोई इतराज नहीं है, बाहरों सरकार जे इतने दखलंदाजी कर दी उन्होंने इन्होंने इतराज है, इन्होंने आपकी लाइन क्लीयर कर दी है। एक चीज़ इन्होंने होर स्पष्ट की है कि जिस तरीके ने अंदोलन चल रहा, अंदोलन होर तिखा होगा, दिल्ली कूच के वास्ते, दिल्ली आन के वास्ते ये सारा कह रहे हैं। असी कोशिश की है तमाम किसान आगुआ, किसान जथेबंद नुमाइंदा गलबात करन की, तो अज इन्होंने बैठक करके केंद्र सरकार के मते को खारिज कर दिता है। उस तो अगला सद्दा की होगा, अगला एक्शन प्लान की होगा, वो लगातार अं तुम दसते रहेंगे। फिलहाल इन्हों का जो एक्शन प्लान है 14 तरीक को वड्डे पद्धर से ये रोस मुजहरे वधाने, इस तो अलावा इन्होंने होर भी ऐलान किए हाईवे जाम करने हैं। केंद्र सरकार का हुण अगला एक्शन प्लान की होगा, केंद्र सरकार का रुख की होगा, असं उसका इंतजार कर रहे हैं। फिलहाल टू द पॉइंट दे विच आज लिए धन्यवाद।